ਸਵਾਗਤ ਹੈ ਜੀ ਸਾਰੇ ਅੱਜ ਦੇ ਦੇਸ਼ ਪ੍ਰਦੇਸ਼ ਦੇ ਦਰਸ਼ਕਾਂ ਦਾ। ਸਾਨੂੰ ਸਪੈਸ਼ਲੀ ਈਮੇਲਸ, ਫੋਨ ਕਾਲਸ, ਮੈਸੇਜਸ ਔਰ ਫੇਸਬੁੱਕ 'ਤੇ ਮੈਸੇਜਸ ਆਏ ਨੇ ਕਿ ਇੱਕ ਥੋੜ੍ਹਾ ਜਿਹਾ ਆਸਟ੍ਰੇਲੀਆ ਔਰ ਕੈਨੇਡਾ 'ਤੇ ਸ਼ੋਅ ਔਰਗਨਾਈਜ਼ ਕੀਤਾ ਜਾਵੇ ਜਿਹਦੇ ਵਿੱਚ ਦੋਵਾਂ ਦੀ ਐਲੀਜੀਬਿਲਿਟੀਜ਼ ਤਾਂ ਦੱਸੀਆਂ ਹੀ ਜਾਣ, ਥੋੜ੍ਹਾ ਜਿਹਾ ਕੰਪੈਰੀਜ਼ਨ ਵੀ ਕੀਤਾ ਜਾਵੇ ਕਿਸ ਤਰ੍ਹਾਂ ਦੀਆਂ ਪ੍ਰੋਫਾਈਲਸ ਸਕਸੈਸ ਕੈਨੇਡਾ 'ਚ ਹੋਣਗੀਆਂ, ਕਿਸ ਤਰ੍ਹਾਂ ਦੀਆਂ ਪ੍ਰੋਫਾਈਲਸ ਜਿਹੜੀਆਂ ਆਸਟ੍ਰੇਲੀਆ 'ਚ ਸਕਸੈਸ ਹੋਣਗੀਆਂ, ਐਡਵਾਂਟੇਜ ਡਿਸਐਡਵਾਂਟੇਜ, ਸਕਸੈਸ ਰੇਟ, ਟੈਕਨੀਕਲ ਚੀਜ਼ਾਂ ਅੱਜ ਅਸੀਂ ਜਿਹੜੀਆਂ ਹੈਗੀਆਂ ਡਿਸਕਸ ਕਰਨੀਆਂ ਕਿਉਂਕਿ ਦੋ ਵੱਖਰੇ ਵੱਖਰੇ ਐਕਸਪਰਟਸ ਨੇ। ਰਿਚਾ ਵਰਮਾ ਜੀ ਗਲੋਬਲ ਓਪਰਚੁਨਿਟੀ ਤੋਂ ਸਾਡੇ ਨਾਲ ਜਿਹੜੀ ਗੱਲ ਕਰਨਗੇ ਉਹ ਕਰਨਗੇ ਸਿਰਫ ਔਰ ਸਿਰਫ ਕੈਨੇਡਾ ਦੀ, ਇੱਥੋਂ ਵੀਜ਼ਾ ਤੋਂ ਲੈ ਕੇ ਉੱਥੇ ਸਕੋਪ ਤੱਕ, PR ਤੱਕ ਦੀ ਗੱਲ ਕਰਾਂਗੇ। ਔਰ ਸਪੈਸ਼ਲੀ ਸਾਡੇ ਨਾਲ ਇਸ ਵਕਤ ਵੀਨੂ ਜੀ, ਜੋ ਵੀਨੂ ਦੂਆ ਜੀ ਨੇ ਸਾਡੇ ਨਾਲ ਜੁੜੇ ਨੇ, ਉਹ ਐਕਸਪਰਟ ਨੇ ਆਸਟ੍ਰੇਲੀਆ ਦੇ ਵਿੱਚ ਬੱਚਿਆਂ ਨੂੰ ਦੱਸਣਗੇ ਕਿ ਕਿੰਨੇ ਬੈਂਡ 'ਤੇ, ਕਿੰਨੇ ਪਰਸੈਂਟ 'ਤੇ, ਕਿਸ ਤਰ੍ਹਾਂ ਦੀਆਂ ਜਿਹੜੀਆਂ ਯੂਨੀਵਰਸਿਟੀਜ਼ ਉਹ ਚੂਜ਼ ਕਰਨੀਆਂ ਚਾਹੀਦੀਆਂ, PSW ਕਿਵੇਂ ਮਿਲੇਗਾ, ਕਿਹੜੇ ਬੱਚਿਆਂ ਦੇ ਜਿਹੜੇ ਹੈਗੇ ਨੇ ਵੀਜ਼ਾਸ ਲੱਗ ਸਕਦੇ ਨੇ, ਕਿਹਨਾਂ ਦੇ ਇੰਟਰਵਿਊ ਆ ਸਕਦੀ ਹੈ, ਫੰਡਸ ਕੀ ਹੋਣਗੇ, ਹਰ ਚੀਜ਼ ਦੱਸਣ ਦੀ ਕੋਸ਼ਿਸ਼ ਕਰਾਂਗੇ। ਨਾਲ ਨਾਲ ਜਿਹੜਾ ਆਸਟ੍ਰੇਲੀਆ ਔਰ ਕੈਨੇਡਾ ਦੀ ਕੰਪੈਰੀਜ਼ਨ ਵੀ ਅਸੀਂ ਥੋੜ੍ਹੀ ਥੋੜ੍ਹੀ ਕਰਦੇ ਰਹਾਂਗੇ। ਸੋ ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ। ਵੀਨੂ ਜੀ, ਬਹੁਤ ਬਹੁਤ ਸਵਾਗਤ ਤੁਹਾਡਾ ਜੀ। ਹਾਂਜੀ, ਨਮਸਤੇ ਸਰ। ਰਿਚਾ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਜੀ। ਰਿਚਾ ਜੀ, ਮੈਂ ਤੁਹਾਡੇ ਵੱਲ ਆਊਂਗਾ, ਤੁਹਾਡੇ ਵੱਲ ਆਉਣਾ ਇਸ ਕਰਕੇ ਮੇਰਾ ਪਹਿਲਾਂ ਬਣ ਰਿਹਾ ਕਿ ਇਸ ਵਕਤ ਬਹੁਤ ਜ਼ਿਆਦਾ ਰਸ਼ ਵੱਡੀ ਤਾਦਾਦ ਦੇ ਵਿੱਚ ਪੈ ਰਿਹਾ ਹੈ। ਹਰ ਕੰਸਲਟੈਂਟਸ ਇਹ ਕਹਿ ਰਿਹਾ ਕਿ ਸੀਟਾਂ ਮੁੱਕਦੀਆਂ ਜਾ ਰਹੀਆਂ। ਪੰਜਾਬ ਦੇ ਵਿੱਚ ਹਲੇ ਪਲੱਸ ਟੂ ਦਾ BA ਦਾ ਰਿਜ਼ਲਟ ਨਹੀਂ ਆਇਆ, ਜਿਹੜੀਆਂ ਸੀਟਸ ਨੇ ਉਹ ਓਵਰਆਲ ਵਰਲਡ ਤੋਂ ਭਰ ਰਹੀਆਂ ਇਸ ਵਕਤ ਕੈਨੇਡਾ ਦੇ ਵਿੱਚ, ਜਾਂ 16 ਦੇ ਰਿਫਿਊਜ਼ਡ ਬੱਚੇ ਜ਼ਿਆਦਾ ਜਿਹੜੇ ਕੈਨੇਡਾ ਦੇ ਵਿੱਚ ਭਰੇ ਜਾ ਰਹੇ ਹਨ? ਦੇਖੋ, ਮੇਰੇ ਅਕੋਰਡਿੰਗਲੀ ਤਾਂ ਓਵਰਆਲ ਸੀਟਾਂ ਹੀ ਜਿਹੜੀਆਂ ਨੇ ਫੁੱਲ ਜਾ ਰਹੀਆਂ ਨੇ। ਦੇਖੋ, ਕੈਨੇਡਾ ਦੇ ਵਿੱਚ ਪਤਾ ਸਭ ਨੂੰ ਕਿ ਸੌਖੀ PR ਮਿਲ ਜਾਂਦੀ ਹੈ, ਸੇਫ ਕੰਟਰੀ ਹੈ, ਅਪ੍ਰੈਲ ਖਤਮ ਲਾ ਲੋ ਤੁਸੀਂ, ਮਈ ਚੜ ਜਾਣਾ, ਹੁਣ ਥੋੜੇ ਦਿਨ ਤੱਕ ਪਲੱਸ ਟੂ ਦਾ ਰਿਜ਼ਲਟ ਆਏਗਾ, ਬੱਚਿਆਂ ਨੇ ਡੇਟਸ ਲੈਣੀਆਂ, ਕਈਆਂ ਨੇ ਪਾਸਪੋਰਟ ਬਣਾਉਣੇ, ਕਿੰਨੀ ਤਰੀਕ ਤੱਕ ਉਮੀਦ ਹੈ ਕਿ ਸੈਪਟੈਂਬਰ ਦੇ ਵਿੱਚ ਦਾਖਲੇ ਲਏ ਜਾਣ? ਦੇਖੋ, ਮੇਰੇ ਅਕੋਰਡਿੰਗਲੀ ਤਾਂ ਅਗਰ ਜਲਦੀ ਜਲਦੀ ਦੇ ਵਿੱਚ ਕੋਈ ਵੀ ਆਪਾਂ ਕੰਮ ਕਰੀਏ ਤਾਂ ਉਹ ਠੀਕ ਨਹੀਂ ਹੁੰਦਾ। ਅਗਰ ਇਹ ਬੱਚੇ ਜਿਹੜੇ ਪਲੱਸ ਟੂ ਵਾਲੇ ਨੇ, ਅਗਰ ਕਿਸੇ ਕਾਰਨ ਇਹਨਾਂ ਦਾ ਨਹੀਂ ਵੀ ਇਨਟੇਕ ਹੋ ਪਾਉਂਦਾ, ਤਾਂ ਇਹ ਸਾਰੀਆਂ ਚੀਜ਼ਾਂ ਉਹ ਜਨਵਰੀ ਵਾਸਤੇ ਵੀ ਆਪਣਾ ਪਲਾਨ ਕਰ ਸਕਦੇ ਨੇ, ਕਿਉਂਕਿ ਜਨਵਰੀ ਦੇ ਵਿੱਚ ਆਲਮੋਸਟ ਸਾਰੇ ਪ੍ਰੋਗਰਾਮ ਜਿਹੜੇ ਨੇ ਅਵੇਲੇਬਲ ਹੁੰਦੇ ਨੇ। ਕੈਨੇਡਾ ਦਾ ਮੇਜਰ ਇਨਟੇਕ ਸੈਪਟੈਂਬਰ ਔਰ ਜਨਵਰੀ ਹੀ ਰਹਿੰਦਾ, ਤਾਂ ਉਹਨਾਂ ਨੂੰ ਈਜ਼ੀਲੀ ਪ੍ਰੋਗਰਾਮ ਜਿਹੜੇ ਨੇ ਜਨਵਰੀ 'ਚ ਮਿਲ ਜਾਣਗੇ, ਤਾਂ ਆਰਾਮ ਨਾਲ ਉਹ ਸਾਰਾ ਪ੍ਰੋਸੈਸ ਆਪਣਾ ਕਰ ਪਾਉਣਗੇ। ਕੁਝ ਬੱਚੇ ਟਰਾਈ ਕਰਨਗੇ ਸੈਪਟੈਂਬਰ ਲਈ, ਕੁਝ ਤਾਂ ਕਰਨਗੇ ਟਰਾਈ। ਦੇਖੋ, ਜਿਨ੍ਹਾਂ ਨੇ ਆਪਣੇ ਪਾਸਪੋਰਟ ਬਣਵਾ ਲਏ ਨੇ, ਆਇਲਸ ਦੀ ਡੇਟ ਆਪਣੀ ਬੁੱਕ ਕਰਾ ਲਈ ਹੈ, ਦੇਖੋ ਜਿਹੜੇ ਬੱਚੇ ਜਿਨ੍ਹਾਂ ਨੂੰ ਪਹਿਲਾਂ ਹੀ ਪਤਾ ਹੁੰਦਾ, ਪ੍ਰਿਪੇਅਰਡ ਹੁੰਦੇ ਨੇ, ਆਪਣਾ ਸਭ ਕੁਝ ਰੈਡੀ ਕਰਦੇ, ਨਾਲ ਦੀ ਨਾਲ ਆਪਣਾ ਆਇਲਸ ਕਰ ਲੈਂਦੇ, ਇਵੇਂ ਕੁਝ ਬੱਚੇ ਇਸ ਤਰ੍ਹਾਂ ਦੇ ਵੀ ਮੈਂ ਦੇਖੇ ਨੇ, ਕਿਉਂਕਿ ਆਇਲਸ ਜਿਹੜਾ ਵੈਲਿਡ ਹੈ ਉਹ 2 ਸਾਲ ਵਾਸਤੇ ਹੈ, ਉਹ ਪਲੱਸ ਟੂ ਦੇ ਨਾਲ ਨਾਲ ਪਹਿਲਾਂ ਤੋਂ ਹੀ ਕਰ ਦਿੰਦੇ ਨੇ ਆਪਣਾ ਆਇਲਸ ਕਰਕੇ ਰੱਖਦੇ ਨੇ, ਸੋ ਦੈਟ ਜਿਵੇਂ ਰਿਜ਼ਲਟ ਆਏ ਨਾਲ ਦੀ ਨਾਲ ਅਪਲਾਈ ਕਰ ਦਈਏ। ਬਟ ਇਹ ਅਗਰ ਬੱਚੇ ਆ ਜਿਨ੍ਹਾਂ ਨੂੰ ਨਹੀਂ ਮਿਲਦਾ ਹੈ ਸਪਟੰਬਰ, ਤਾਂ ਨਿਰਾਸ਼ ਹੋਣ ਦੀ ਕੋਈ ਗੱਲ ਨਹੀਂ ਹੈ, ਤਾਂ ਜਨਵਰੀ ਵਾਸਤੇ ਵੀ ਅਪਲਾਈ ਕਰ ਸਕਦੇ। ਇੱਕ ਸਵਾਲ ਮੈਂ ਤੁਹਾਨੂੰ ਪੁੱਛਣਾ ਚਾਹ ਰਿਹਾ ਟੈਕਨੀਕਲੀ, ਕੀ ਬੱਚਿਆਂ ਨੂੰ ਜਿਨ੍ਹਾਂ ਨੇ ਸਪਟੰਬਰ 'ਚ ਦਾਖਲੇ ਲੈਣੇ ਆ, ਫੋਰ ਐਗਜ਼ਾਮਪਲ ਬੈਂਡ ਪੂਰੇ ਨਹੀਂ ਹੋਏ, ਜਾਂ ਕਿਸੇ ਕਾਰਨਵਸ਼ ਉਹਨਾਂ ਦੀ ਜਿਹੜੀ ਸੀਟ ਆ ਫਿਲ ਅਪ ਹੋ ਗਈ ਆ, ਡੈਫਰਡ ਕਰਾਉਣਾ ਪੈ ਗਿਆ ਜਨਵਰੀ ਦੇ ਵਿੱਚ, ਕੀ ਸਾਨੂੰ ਆਪਣਾ ਉਹ ਕੋਰਸ ਲੈਣਾ ਚਾਹੀਦਾ ਜਿਹੜਾ ਜਨਵਰੀ ਦੇ ਵਿੱਚ ਅਵੇਲੇਬਲ ਹੋਵੇ? ਦੇਖੋ, ਅਗਰ ਆਪਾਂ ਪਹਿਲਾਂ ਤਾਂ ਓਬਵੀਅਸਲੀ ਆਪਾਂ ਨੂੰ ਲੈਣਾ ਹੀ ਉਹੀ ਪ੍ਰੋਗਰਾਮ ਪਏਗਾ ਜਿਹੜਾ ਜਨਵਰੀ ਦੇ ਵਿੱਚ ਹੋਏਗਾ, ਡੈਫਰ ਤਾਂ ਹੀ ਹੋਏਗਾ। ਬਟ ਇਹ ਹੈ ਕਿ ਆਲਮੋਸਟ ਕੁਝ ਪ੍ਰੋਗਰਾਮ, ਮੈਡੀਕਲ ਪ੍ਰੋਗਰਾਮ ਨੂੰ ਅਗਰ ਆਪਾਂ ਛੱਡ ਦਈਏ, ਤਾਂ ਸਾਰੇ ਦੇ ਸਾਰੇ ਪ੍ਰੋਗਰਾਮ ਜਿਹੜੇ ਸਪਟੰਬਰ 'ਚ ਅਵੇਲੇਬਲ ਨੇ, ਉਹ ਸਾਰੇ ਹੀ ਤੁਹਾਨੂੰ ਜਨਵਰੀ ਦੇ ਵਿੱਚ ਮਿਲ ਜਾਣਗੇ ਜੀ, ਕੁਝ ਮੈਡੀਕਲ ਪ੍ਰੋਗਰਾਮ ਨੂੰ ਛੱਡ ਕੇ ਜੀ। ਹੁਣ ਪਲੱਸ ਟੂ ਦਾ ਰਿਜ਼ਲਟ ਆਉਣਾ, 2017 ਪਾਸ ਆਊਟ ਹੋਣੇ ਬੱਚੇ, BA ਦਾ ਰਿਜ਼ਲਟ ਆਉਣਾ, ਬਹੁਤ ਸਾਰੇ ਬੱਚੇ 16 ਪਾਸ ਆਊਟ ਨੇ, ਬੈਂਡ ਬਾਅਦ 'ਚ ਆਏ, ਜਾਂ ਕਿਤੋਂ ਦੇਸ਼ ਤੋਂ ਰਿਫਿਊਜ਼ਲ ਆ ਗਈ, ਉਹਨਾਂ ਦਾ ਮਨ ਬਣਿਆ ਇਸ ਵਕਤ ਆਸਟ੍ਰੇਲੀਆ ਵੱਲੋਂ, ਸੋ ਆਸਟ੍ਰੇਲੀਆ ਦਾ ਇਸ ਵਕਤ ਕੀ ਸਟੇਟਸ, ਉਹਦੇ ਬਾਰੇ ਵੀਨੂ ਜੀ ਨਾਲ ਗੱਲਬਾਤ ਕਰਾਂਗੇ। ਵੀਨੂ ਜੀ, ਇਸ ਵਕਤ ਪੰਜਾਬ ਦਾ ਬੱਚਾ ਬਹੁਤ ਕਨਫਿਊਜ਼ ਹੁੰਦਾ ਇੱਕੋ ਇਸ਼ੂ ਨੂੰ ਲੈ ਕੇ,
ਕਿ ਵੀਜ਼ਾ ਆਏਗਾ ਜਾਂ ਨਹੀਂ ਆਏਗਾ। ਇਹਦੇ ਪਿੱਛੇ ਦੋ ਕਾਰਨ ਨੇ, ਬਹੁਤ ਸਾਰੀਆਂ ਕੰਪਨੀਆਂ ਦੇ ਤਾਂ ਡਾਇਰੈਕਟ ਟਾਈ ਅਪਸ ਨਹੀਂ ਹੈਗੇ, ਪੁਰਾਣੀਆਂ ਨਹੀਂ ਹੈਗੀਆਂ, ਐਕਸਪਰਟ ਨਹੀਂ ਹੈਗੇ, SVP ਤੋਂ ਪਹਿਲਾਂ ਤੁੱਕੇ ਲਾਏ ਉਹਨਾਂ ਨੇ, ਕਈਆਂ ਦੇ ਵੀਜ਼ਾਜ਼ ਆ ਗਏ, ਕਈਆਂ ਦੇ ਨਹੀਂ ਆਏ। ਇਸ ਵਕਤ ਬਹੁਤ ਟੈਕਨੀਕਲ ਕੰਮ ਹੋ ਗਿਆ ਆਸਟ੍ਰੇਲੀਆ ਦਾ ਕਿ ਕਿਸ ਬੱਚੇ ਨੂੰ ਕਿਹੜੀ ਯੂਨੀਵਰਸਿਟੀ 'ਚ ਕਿਹੜੇ ਕੋਰਸ ਦੇ ਵਿੱਚ ਭੇਜਣਾ ਹੈਗਾ। ਸੋ ਅੱਜ ਬੱਚਾ ਕੀ ਟਿਪਸ ਦੇਣਾ ਚਾਹੂੰਗੇ, ਕਿਵੇਂ ਆਪਣੇ ਆਪ ਨੂੰ ਮਤਲਬ ਜੱਜ ਕਰੇ ਕਿ ਮੈਂ ਆਸਟ੍ਰੇਲੀਆ ਜਾਵਾਂ ਜਾਂ ਕੈਨੇਡਾ ਜਾਵਾਂ, ਕਿ ਮੈਂ ਆਸਟ੍ਰੇਲੀਆ ਦਾ ਵੀਜ਼ਾ ਲੈ ਪਾਊਂਗਾ ਜਾਂ ਨਹੀਂ ਲੈ ਪਾਊਂਗਾ, ਕਿਉਂਕਿ ਕੰਸਲਟੈਂਟਸ ਕਿਸੇ ਕੋਲ ਜਾਂਦਾ ਹੈ, ਉਹਨੇ 20-30 ਹਜ਼ਾਰ ਪਿੱਛੇ ਮਨਾ ਨਹੀਂ ਕਰਨਾ ਉਹਨੂੰ। ਸੋ ਬੱਚੇ ਨੂੰ ਅਵੇਅਰ ਕਿਵੇਂ ਕਰੀਏ ਅਸੀਂ ਆਸਟ੍ਰੇਲੀਆ ਸੰਬੰਧੀ? ਸਭ ਤੋਂ ਪਹਿਲਾਂ ਜਿਹੜਾ ਸਟੂਡੈਂਟ ਹੈਗਾ ਹੈ ਜਦੋਂ ਅਪਲਾਈ ਕਰ ਰਿਹਾ, ਸਭ ਤੋਂ ਪਹਿਲਾਂ ਉਹ ਆਪਣਾ ਬੈਕਗਰਾਉਂਡ ਦੇਖੇ। ਅਗਰ ਬੱਚੇ ਦਾ ਬੈਕਗਰਾਉਂਡ ਬਿਜ਼ਨਸ, ਅਗਰ ਉਹਨੇ 12th ਕੀਤੀ ਹੈ, ਆਰਟਸ ਕੀਤੀ ਹੈ, ਕਾਮਰਸ ਕੀਤੀ ਹੈ, ਜਾਂ ਫਿਰ ਉਹਨੇ ਪਰਟੀਕੁਲਰ ਇੰਜੀਨੀਅਰਿੰਗ 'ਚ ਉਹਦਾ ਇੰਟਰਸਟ ਹੈਗਾ ਹੈ, ਮੈਡੀਕਲ 'ਚ ਇੰਟਰਸਟ ਹੈਗਾ, ਉਹਨੂੰ ਉਹੀ ਲੈਣਾ ਪਏਗਾ। ਉਹਦੇ ਵਿੱਚ ਵੀਜ਼ਾ ਪਰਟੀਕੁਲਰਲੀ ਆਸਟ੍ਰੇਲੀਆ ਅੱਜ ਦੀ ਡੇਟ 'ਚ GT ਫੋਲੋ ਕਰਦਾ, ਜਿਹਨੂੰ ਆਪਾਂ ਬੋਲਦੇ ਹਾਂ ਜੈਨੂਇਨ ਟੈਂਪਰੇਰੀ ਐਂਟਰੈਂਸ। ਜੈਨੂਇਨ ਟੈਂਪਰੇਰੀ ਐਂਬੈਸੀ ਵੀਜ਼ਾ ਦੇਣ ਵੇਲੇ ਫੋਲੋ ਕਰਦੀ ਹੈ ਜਾਂ ਐਡਮਿਸ਼ਨ ਦੇਣ ਵੇਲੇ ਕਾਲਜ? ਇਹ ਐਡਮਿਸ਼ਨ ਦਿੰਦੇ ਹੋਏ ਵੀ ਯੂਨੀਵਰਸਿਟੀ ਵੀ ਚੈੱਕ ਕਰਦੀ ਹੈ, ਬਿਕੋਜ਼ ਹਾਈ ਕਮਿਸ਼ਨ ਨੇ ਸਾਰੀ ਡਿਊਟੀ ਯੂਨੀਵਰਸਿਟੀ 'ਤੇ ਪਾਈ ਹੋਈ ਹੈ, ਔਰ ਯੂਨੀਵਰਸਿਟੀ ਜਿਹੜੀ ਹੈਗੀ ਹੈ ਉਹ ਇਹ ਚੀਜ਼ਾਂ ਨੂੰ ਫੋਲੋ ਕਰਦੀ ਹੈਗੀ ਹੈ, ਜਿਹਦੇ ਵਿੱਚ ਸਭ ਤੋਂ ਪਹਿਲਾਂ ਇੱਕ ਬੱਚੇ ਦੇ ਅਕੈਡਮਿਕ ਲੈਵਲ ਦੇਖਿਆ ਜਾਂਦਾ ਹੈ, ਉਹ ਬੱਚੇ ਦਾ ਅਕੈਡਮਿਕ ਲੈਵਲ ਕੀ ਹੈਗਾ, ਠੀਕ ਹੈ, ਉਹ ਪੜ੍ਹਾਈ 'ਚ ਕਿਵੇਂ ਹੈਗਾ। ਉਸ ਤੋਂ ਬਾਅਦ ਉਹਦਾ ਆਈਲਟਸ ਦਾ ਲੈਵਲ ਦੇਖਿਆ ਜਾਂਦਾ ਹੈ, ਆਈਲਟਸ ਵਿੱਚ ਇਹ ਦੇਖਿਆ ਜਾਂਦਾ ਹੈ ਕਿ ਉਹਦਾ ਸਕੋਰ ਕੀ ਆਇਆ ਹੈ, 5.5 ਬੈਂਡ ਤੋਂ ਉੱਪਰ ਹੋਣਾ ਹੀ ਚਾਹੀਦਾ ਹੈ, 5.5 ਬੈਂਡ ਜਾਂ ਉਹ ਤੋਂ ਨੀਚੇ ਬੈਂਡ ਹੈ ਤੇ ਚਾਂਸਸ ਵੀਜ਼ਾ ਆਉਂਦੇ ਘੱਟ ਰਹਿੰਦੇ, ਚਾਹੇ ਗ੍ਰੈਜੂਏਟ ਹੈ ਚਾਹੇ ਪਲੱਸ ਟੂ, ਚਾਹੇ ਪਲੱਸ ਟੂ ਹੈਗਾ। ਉਸ ਤੋਂ ਬਾਅਦ ਥਰਡਲੀ ਤੁਸੀਂ ਫਾਈਨੈਂਸ਼ੀਅਲ ਦੇਖਦੇ ਹੋ ਬੱਚੇ ਦੇ, ਬੱਚੇ ਦੇ ਮਾਂ ਪਿਓ ਕੀ ਕੰਮ ਕਰਦੇ ਆ, ਉਹਨਾਂ ਦੀ ਕੀ ਇਨਕਮ ਹੈਗੀ ਹੈ, ਉਹਨਾਂ ਦੀ ਕੀ ਫਾਈਨੈਂਸ਼ੀਅਲ, ਬਿਲਕੁਲ ਅਸਰ ਕਰਦਾ ਹੈ। ਅਗਰ ਬੱਚੇ ਕੋਲ ਫੰਡਸ ਹੀ ਨਹੀਂ ਹੈਗੇ ਹੈ ਤੇ ਉਹ ਕਿਵੇਂ ਆਪਣੇ ਫਾਈਲ ਆਏਗਾ। ਉਸ ਤੋਂ ਬਾਅਦ ਥਰਡਲੀ ਦੇਖਿਆ ਜਾਂਦਾ ਹੈ ਰੈਲੇਵੈਂਟ ਕੋਰਸ। ਰੈਲੇਵੈਂਟ ਕੋਰਸ ਵਿੱਚ ਇਹ ਦੇਖਿਆ ਜਾਂਦਾ ਹੈ ਕਿ ਜਿਹੜਾ ਉਹਦਾ ਬੈਕਗਰਾਉਂਡ ਹੈ, ਅਗਰ ਬੱਚਾ ਸਪੋਜ਼ ਕਰੋ ਤੁਸੀਂ ਮੈਡੀਕਲ ਦਾ ਬੱਚਾ ਹੈਗਾ, ਉਹ ਤੁਹਾਡੇ ਕੋਲ ਆਫਿਸ ਆਉਂਦਾ ਹੈ, ਮੈਡਮ ਜੀ ਮੈਨੂੰ ਤਾਂ ਤੁਸੀਂ ਅਕਾਊਂਟਿੰਗ 'ਚ ਭੇਜ ਦਿਓ, ਇਹ ਚੀਜ਼ ਨਹੀਂ ਹੋ ਸਕਦੀ ਹੈ, ਬਿਕੋਜ਼ ਹਾਈ ਕਮਿਸ਼ਨ ਪੁੱਛੇਗਾ ਤੁਸੀਂ ਕਿਵੇਂ ਅਕਾਊਂਟਸ ਕਰ ਲਓਗੇ ਜੇ ਤੁਹਾਨੂੰ ਉਹਦਾ ABCD ਵੀ ਨਹੀਂ ਪਤਾ। ਇਸ ਕਰਕੇ ਬੱਚਾ ਜਿਹੜੀ ਪ੍ਰੀਵੀਅਸ ਉਹਦੀ ਕੁਆਲੀਫਿਕੇਸ਼ਨ ਹੈ ਉਹਨੂੰ ਹੀ ਲੈ ਕੇ ਅੱਗੇ ਜਾਣਾ ਚਾਹੀਦਾ ਹੈ। ਲਾਸਟ ਔਰ ਦ ਮੋਸਟ ਇੰਪੋਰਟੈਂਟ ਪੁਆਇੰਟ ਹੈਗਾ ਇੰਟਰਵਿਊ। ਹਾਈ ਕਮਿਸ਼ਨ ਤੋਂ ਪਹਿਲਾਂ ਯੂਨੀਵਰਸਿਟੀ ਦਾ ਇੰਟਰਵਿਊ ਕਾਲ, ਜਿਹੜੀ ਅਸੈਸਮੈਂਟ ਲੈਵਲ, ਬਿਲਕੁਲ ਅਸੈਸਮੈਂਟ ਲੈਵਲ 2 ਦੀ ਯੂਨੀਵਰਸਿਟੀਜ਼ ਹੈ ਉਹ 101% ਬੱਚੇ ਦਾ ਇੰਟਰਵਿਊ ਲੈਂਦੀਆਂ ਹੀ ਲੈਂਦੀਆਂ। ਅਸੈਸਮੈਂਟ ਲੈਵਲ 1 ਦੀ ਯੂਨੀਵਰਸਿਟੀ ਦੇ ਵਿੱਚ ਉਹਨਾਂ ਦੀ ਰਿਕੁਆਇਰਮੈਂਟ ਹੀ ਇੰਨੀ ਹਾਈ ਹੈ ਕਿ ਉਹਨਾਂ ਨੂੰ ਐਡਮਿਸ਼ਨ ਇੰਟਰਵਿਊ ਲੈਣ ਦੀ ਇੰਨੀ ਲੋੜ ਨਹੀਂ ਪੈਂਦੀ ਹੈ, ਬਿਲਕੁਲ ਕਰੀਮ ਬੱਚਾ ਚਾਹੀਦਾ। ਹੁਣ ਅਸੈਸਮੈਂਟ ਲੈਵਲ 2 ਦੀ ਯੂਨੀਵਰਸਿਟੀਜ਼ ਇਹ ਸਾਰੇ ਫੈਕਟਰਸ ਦੇਖਦੀ ਹੈ, ਇਨਕਮ ਵੀ ਦੇਖੇਗੀ, ਫੰਡਿੰਗ ਵੀ ਦੇਖੇਗੀ। ਅੱਜ ਫੰਡ ਇਹ ਨਹੀਂ ਹੈ ਕਿ ਤੁਸੀਂ ਅੰਬੈਸੀ ਨੂੰ ਦੇਣੇ ਨੇ, ਅੱਜ ਤੁਹਾਡੇ ਫੰਡ ਰੈਡੀ ਹੋਣੇ ਚਾਹੀਦੇ ਜਦੋਂ ਦਾਖਲਾ ਲੈਣਾ। ਬਿਲਕੁਲ, ਤੁਸੀਂ ਐਡਮਿਸ਼ਨ ਲੈ ਰਹੇ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ, ਤੁਹਾਡੇ ਇਹ ਸਾਰੇ ਪੁਆਇੰਟਸ ਮੀਟ ਆਊਟ ਹੋਣੇ ਚਾਹੀਦੇ ਹਨ। ਅਗਰ ਤੁਸੀਂ ਇਹਦੇ ਬੇਸ ਤੇ ਫਾਈਲ ਲਾਓਗੇ ਤੁਹਾਡਾ ਵੀਜ਼ਾ ਪੱਕਾ ਆਏਗਾ, ਕੋਈ ਉਸ ਚ ਪ੍ਰੋਬਲਮ ਨਹੀਂ ਆਏਗੀ। ਇੱਕ ਚੀਜ਼ ਹੋਰ ਪੁੱਛਣੀ ਚਾਹੂੰਗਾ, ਬਹੁਤ ਪਰਿਵਾਰਾਂ ਦੇ ਵਿੱਚੋਂ ਇੱਕ ਇੱਕ ਕਿਸੇ ਦਾ ਭੈਣ ਜਾਂ ਭਰਾ ਪਹਿਲਾਂ ਆਲਰੇਡੀ ਬੈਠਾ ਹੈਗਾ, ਬਿਲਕੁਲ, ਬਹੁਤ ਸਾਰਿਆਂ ਨੇ ਕਾਲਜ ਚੇਂਜ ਕੀਤੇ, ਕੋਰਸ ਚੇਂਜ ਕੀਤੇ, ਜੇ ਕਿ GT ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਗਏ ਹੋਏ ਪਹਿਲੇ ਕੈਂਡੀਡੇਟਸ ਦੀ ਟਰੈਵਲ ਹਿਸਟਰੀ ਵੀ ਚੈੱਕ ਹੋ ਸਕਦੀ ਹੈ, ਬਿਲਕੁਲ ਹੋਏਗੀ। ਔਰ ਜਦ ਵੀ ਤੁਸੀਂ ਐਪਲੀਕੇਸ਼ਨ ਪ੍ਰੋਸੈਸ ਕਰੋਗੇ ਤੁਹਾਡਾ ਜ਼ਰੂਰੀ ਹੈ, ਤੁਸੀਂ ਐਪਲੀਕੇਸ਼ਨ ਦੇ ਵਿੱਚ ਜ਼ਰੂਰ ਹਾਈਲਾਈਟ ਕਰੋ ਮੇਰਾ ਰੀਅਲ ਬ੍ਰਦਰ ਔਰ ਸਿਸਟਰ ਆਸਟ੍ਰੇਲੀਆ 'ਚ ਹੈਗਾ, ਕਿਉਂਕਿ ਇਹਦੇ ਪਿੱਛੇ ਜੇ ਤੁਸੀਂ ਹਾਈਡ ਕਰੋਗੇ ਕੋਈ ਵੀ ਇਨਫੋਰਮੇਸ਼ਨ ਤੁਹਾਡੇ ਰਿਜੈਕਸ਼ਨ ਆਉਣ ਦੇ ਚਾਂਸਿਸ ਪੂਰੇ ਰਹਿਣਗੇ ਜੀ, ਕਿਉਂਕਿ ਤੁਹਾਨੂੰ ਹਾਈ ਕਮਿਸ਼ਨ ਤੋਂ ਕੁਛ ਨਹੀਂ ਛੁਪਾਉਣਾ, ਤੁਹਾਡੇ ਪੇਰੈਂਟਸ ਦੀ ਆਲਰੇਡੀ, ਜਿਹੜੇ ਰੀਅਲ ਬ੍ਰਦਰ ਸਿਸਟਰ ਹੈਗੇ ਆ ਉਹਨਾਂ ਦੀ ਆਲਰੇਡੀ ਹਿਸਟਰੀ ਉੱਥੇ ਗਈ ਹੋਈ ਹੈ, ਉਹਨਾਂ ਦੇ ID ਪਰੂਫਸ ਗਏ ਹੋਏ ਆ ਜੀ, ਤੇ ਕੋਈ ਵੀ ਚੀਜ਼ ਹਾਈ ਕਮਿਸ਼ਨ ਤੋਂ ਹਾਈਡ ਨਹੀਂ ਕਰਨੀ ਚਾਹੀਦੀ। ਭਾਵੇਂ ਕੈਨੇਡਾ ਇਹ ਚੀਜ਼ਾਂ ਡਾਇਰੈਕਟਲੀ GT ਮੰਗਦਾ ਨਹੀਂ, ਨਾ ਹੀ ਉਹਨਾਂ ਨੇ ਕੋਈ ਡਿਮਾਂਡ ਕੀਤੀ ਹੈ, ਪਰ ਜਿਹੜੀਆਂ ਚੀਜ਼ਾਂ ਵੀਨੂ ਜਿਨ੍ਹਾਂ ਨੇ ਲਿਖਾਈਆਂ ਨੇ ਕਿ ਅਕੈਡਮਿਕ ਬੈਂਡ, ਇਨਕਮ, ਇੰਟਰਵਿਊ, ਇੰਟਰਵਿਊ ਨੂੰ ਛੱਡ ਦਈਏ, ਕੋਰਸ ਜਿਹੜਾ ਹੈਗਾ ਉਹ
ਟਰੈਵਲ ਹਿਸਟਰੀ ਉਹ ਰਿਚਾ ਜੀ ਮੇਰੇ ਖਿਆਲ ਇਹ ਮਤਲਬ ਡਾਇਰੈਕਟਲੀ ਨਾ ਕਹਿ ਇਨਡਾਇਰੈਕਟ ਵੇ ਨਾਲ ਤਾਂ ਕੈਨੇਡਾ ਵੀ ਚੈੱਕ ਕਰਦਾ ਨਾ ਬੱਚੇ ਦੀ ਇਹ ਸਾਰੀਆਂ ਚੀਜ਼ਾਂ ਕਰਦੇ ਨੇ ਚੈੱਕ ਸਿਰਫ ਇੰਟਰਵਿਊ ਨੂੰ ਅਗਰ ਆਪਾਂ ਛੱਡ ਦਿਓ ਹਿਸਟਰੀ ਵੀ ਚੈੱਕ ਹੁੰਦੀ ਹੈ ਅਤੇ ਅਗਰ ਤੁਹਾਡਾ ਕੋਈ ਪੁਰਾਣਾ ਕੋਈ ਰਿਫਿਊਜ਼ਲ ਵੀ ਹੈ ਕਿਸੇ ਸਟੂਡੈਂਟ ਨੇ ਪਹਿਲਾਂ ਚਾਹੇ ਉਹ ਵਿਜ਼ਿਟਰ ਹੀ ਕਿਉਂ ਨਾ ਲਗਾਇਆ ਹੋਵੇ ਕਿਸੇ ਕੰਟਰੀ ਵਾਸਤੇ ਜਿਵੇਂ ਬੱਚੇ ਕਈ ਵਾਰ USA ਦਾ ਅਪਲਾਈ ਕਰ ਲੈਂਦੇ ਆ ਕਿਸੇ ਹੋਰ ਕੰਟਰੀ ਦਾ ਵਿਜ਼ਿਟਰ ਤਾਂ ਉਹ ਸਾਰੀ ਇਨਫੋਰਮੇਸ਼ਨ ਜੋ ਤੁਸੀਂ ਆਪਣੀ ਫਾਈਲ ਲਗਾ ਰਹੇ ਹੋ ਉਸ ਟਾਈਮ 'ਤੇ ਉਹ ਮੈਂਡੇਟਰੀ ਹੈ ਕਿ ਤੁਸੀਂ ਉਹਨਾਂ ਨੂੰ ਦੱਸੋ ਕੋਈ ਵੀ ਚੀਜ਼ ਹਾਈਡ ਨਾ ਕਰੋ ਉਹ ਤੁਹਾਡੇ ਲਈ ਅੱਗੇ ਪ੍ਰੋਬਲਮ ਹੀ ਕ੍ਰੀਏਟ ਕਰੇਗੀ ਬੱਚਿਆਂ ਨੂੰ ਲੱਗਦਾ ਸ਼ਾਇਦ ਇਹਨੂੰ ਅਸੀਂ ਹਾਈਡ ਕਰਾਂਗੇ ਇਹਨੂੰ ਅਸੀਂ ਹਾਈਡ ਕਰ ਲਈਏ ਤਾਂ ਸਾਨੂੰ ਵੀਜ਼ਾ ਮਿਲ ਜਾਏਗਾ ਜਾਂ ਕੁਛ ਹੈ ਬਟ ਉਹਨਾਂ ਵਾਸਤੇ ਅੱਗੇ ਪ੍ਰੋਬਲਮ ਹੀ ਕ੍ਰੀਏਟ ਕਰਦੀ ਹੈ ਨਾ ਕਿ ਉਹਨਾਂ ਨੂੰ ਵੀਜ਼ਾ ਦੇ ਵਿੱਚ ਉਹ ਦੇਣ ਦੇ ਵਿੱਚ ਹੋਰ ਜਿਹੜਾ ਹੈ ਉਹਦਾ ਮਤਲਬ ਸਕਸੈਸਫੁਲ ਹੁੰਦੀ ਹੈ ਤਾਂ ਬੈਟਰ ਹੈ ਜੋ ਕਲੀਅਰ ਚੀਜ਼ਾਂ ਨੇ ਉਹੀ ਆਪਾਂ ਉਹਨਾਂ ਨੂੰ ਸ਼ੋਅ ਕਰੀਏ ਬਾਕੀ ਇਨਕਮ ਹੋ ਗਿਆ ਪੇਰੈਂਟਸ ਕੀ ਕਰਦੇ ਨੇ ਇਨਕਮ ਦਾ ਕਿਆ ਸੋਰਸ ਹੈ ਫੈਮਿਲੀ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਵੀ ਕੈਨੇਡਾ ਵਾਸਤੇ ਬਹੁਤ ਮੈਟਰ ਕਰਦੀਆਂ ਕੋਰਸ ਹੋ ਗਿਆ ਤੁਹਾਡਾ ਆਇਲਸ ਬੈਂਡ ਹੋ ਗਿਆ ਅਕੈਡਮਿਕ ਸਕੋਰ ਹੋ ਗਏ ਤੁਹਾਡੇ ਸਾਰੀਆਂ ਚੀਜ਼ਾਂ ਦੇਖੀਆਂ ਜਾਂਦੀਆਂ ਬਤੌਰ ਗਲੋਬਲ ਓਪਰਚੁਨਿਟੀ ਕੀ ਸੁਜੈਸਟ ਕਰੋਗੇ ਕਿ ਬੱਚੇ ਦੋ ਚੀਜ਼ 'ਚ ਬਹੁਤ ਕਨਫਿਊਜ਼ ਹੁੰਦੇ ਨੇ ਮੈਂ ਜੀ ਮਤਲਬ PNP ਚੁਣ ਲਾਂ ਮੈਨੂੰ PR 'ਚ ਸੌਖਾ ਹੋਊਗਾ ਜਾਂ ਬ੍ਰਿਟਿਸ਼ ਕੋਲੰਬੀਆ ਜਾਂ ਜਿਹੜੇ ਆਪਣਾ ਸੋਰੀ ਟੋਰਾਂਟੋ ਵਰਗੇ ਸਿਟੀ ਨੇ ਜਿੱਥੇ ਰਿਸ਼ਤੇਦਾਰ ਬੈਠਾ ਕਿ ਉੱਥੇ ਚਲੇ ਜਾਵਾਂ ਸੋ PNP ਦਾ ਲਾਭ ਲੈ ਲੈਣਾ ਚਾਹੀਦਾ ਜਾਂ ਕੋਈ ਜਿਹੜੀਆਂ ਸਪੋਰਟਸ ਨੇ ਉੱਥੇ ਜਿਹਦੇ ਵਿੱਚ ਰਿਲੇਟਿਵ ਹੋ ਗਏ ਜਾਂ ਦੋਸਤ ਮਿੱਤਰ ਹੋ ਗਏ ਉਹਨਾਂ ਨੂੰ ਤਰਜੀਹ ਦੇਣੀ ਚਾਹੀਦੀ ਹੈ ਕੈਨੇਡਾ ਦੇਖੋ ਮੇਰੇ ਅਕੋਰਡਿੰਗਲੀ ਤਾਂ ਜਦੋਂ ਤੁਸੀਂ ਪੜ੍ਹਨ ਜਾ ਰਹੇ ਹੋ ਉਸ ਟਾਈਮ 'ਤੇ ਉਹਨਾਂ ਨੇ ਵੀਜ਼ਾ ਆਫਿਸਰ ਨੇ ਤੁਹਾਡੀ ਪ੍ਰੋਫਾਈਲ ਦੇਖਣੀ ਹੈ ਉਹਦੇ ਹਿਸਾਬ ਨਾਲ ਜਿਹੜਾ ਤੁਹਾਨੂੰ ਕੋਰਸ ਮਿਲ ਰਿਹਾ ਰਿਲੇਟਿਡ ਉਹ ਮੈਟਰ ਕਰੇਗਾ PNP ਹੋ ਗਿਆ ਜਾਂ ਬਾਕੀ ਹੋਰ ਚੀਜ਼ਾਂ ਹੋ ਗਈਆਂ ਫਰੈਂਡ ਆ ਰਿਲੇਟਿਵ ਆ ਉਹ ਸੈਕੰਡਰੀ ਚੀਜ਼ਾਂ ਹੋ ਗਈਆਂ ਉਹ ਉੱਥੇ ਜਾ ਕੇ ਤੁਸੀਂ ਕੋਰਸ ਕਰਨ ਤੋਂ ਬਾਅਦ ਵੀ ਪਲਾਨ ਕਰ ਸਕਦੇ ਹੋ ਪਰ ਜਦੋਂ ਤੁਹਾਨੂੰ ਕੋਰਸ ਵਿੱਚ ਜੀ ਕਈ ਕਈ ਕਾਲਜਾਂ 'ਚ ਅਵੇਲੇਬਲ ਹੁੰਦਾ ਉੱਥੇ ਨਾ ਕਾਲਜ ਚੁਣਨਾ ਵੀ ਔਖਾ ਹੋ ਜਾਂਦਾ ਬੱਚੇ ਕਾਲਜ ਦੇਖੋ ਕੁਝ ਕਾਲਜਸ ਨੇ ਜਿਨ੍ਹਾਂ ਦੀ ਰਿਕੁਆਇਰਮੈਂਟ ਹੋਗੀ 6.5 ਚਾਹੀਦੇ ਨੇ ਅਗਰ ਆਪਾਂ +2 ਦੀ ਗੱਲ ਵੀ ਕਰੀਏ ਕੁਝ ਕਾਲਜਸ ਨੇ ਜਿਹੜੇ 6.5 ਮੰਗਦੇ ਨੇ ਕੁਝ ਕਾਲਜਸ 6 ਨੇ ਅਗਰ ਤਾਂ ਬੱਚੇ ਦੀ 6.5 ਪੂਰੇ ਕਰਨੇ ਨੇ ਕੁਝ ਮੈਥ ਦੀ ਪਰਟੀਕੂਲਰ ਰਿਕੁਆਇਰਮੈਂਟ ਰਹਿੰਦੀ ਹੈ ਕਿ ਸਾਨੂੰ ਇਸ ਅਗਰ ਇੰਜੀਨੀਅਰਿੰਗ 'ਚ ਜਾਣਾ ਤਾਂ 50% ਚਾਹੀਦਾ ਜਾਂ 60% ਚਾਹੀਦਾ ਅਗਰ ਉਹ ਸਟੂਡੈਂਟ ਕ੍ਰਾਈਟੀਰੀਆ ਮੀਟ ਕਰ ਰਿਹਾ ਉਸ ਪ੍ਰੋਵਿੰਸ ਦੇ ਵਿੱਚ ਤਾਂ ਉਹ ਡੈਫੀਨੇਟਲੀ ਜਾ ਸਕਦਾ ਕੋਈ ਪ੍ਰੋਬਲਮ ਨਹੀਂ ਹੈਗੀ ਉਹਦੇ ਵਿੱਚ ਫਿਰ ਜੀ ਤਾਂ ਫਿਰ ਅਗਰ ਪ੍ਰੋਫਾਈਲ ਉਹਦੀ ਠੀਕ ਹੈ ਮੀਟ ਕਰ ਰਿਹਾ ਤਾਂ ਚਲਾ ਜਾਏ ਉਹਦੇ ਵਿੱਚ ਜਿਹੜੀ ਆਪਾਂ ਗੱਲਾਂ ਕੀਤੀਆਂ GTE ਦੀ ਗੱਲਾਂ ਕੀਤੀਆਂ ਜਾਂ ਅੱਗੇ ਉਹਨਾਂ ਨੂੰ ਦੱਸਣ ਜਾ ਰਹੇ ਕਿ ਕਿਹੜੀਆਂ ਸ਼ਰਤਾਂ ਦੇ ਆਧਾਰ ਤੇ ਵੀਜ਼ਾ ਲਿਆ ਜਾ ਸਕਦਾ ਇਸ ਤੋਂ ਪਹਿਲਾਂ ਮੈਂ ਇੱਕ ਸਵਾਲ ਪੁੱਛੂੰਗਾ ਜਦੋਂ ਬੱਚਾ ਤੁਹਾਡੇ ਕੋਲ ਕਾਉਂਸਲਿੰਗ ਲਈ ਆਉਂਦਾ ਹੈ ਅੱਜ ਬੱਚੇ ਦੇ ਆਸਟ੍ਰੇਲੀਆ ਨੂੰ ਲੈ ਕੇ ਕੀ ਸਵਾਲ ਹੁੰਦੇ ਨੇ ਤੁਹਾਡੇ ਕੋਲ ਕੀ ਪੁੱਛਦਾ ਬੱਚਾ ਇੱਕ ਤਾਂ ਸਵਾਲ ਕਾਮਨ ਹੈ ਹਰ ਬੱਚੇ ਦਾ ਹੁੰਦਾ ਹੀ ਕਿ ਮੈਂ ਜੀ ਪੜ੍ਹ ਕੇ PR ਹੋ ਜੂੰਗਾ ਪਹਿਲਾ ਸਵਾਲ ਹੈ ਉਸ ਤੋਂ ਪਹਿਲਾਂ ਕੁਝ ਅਵੇਅਰ ਹੋਇਆ ਬੱਚਾ ਟੈਕਨੀਕਲੀ ਕੋਈ ਸਵਾਲ ਪੁੱਛਦਾ ਰਿਸਰਚ ਕਰਦਾ ਕਾਲਜ ਕੋਰਸ ਜਾਂ ਕਿਸ ਤਰ੍ਹਾਂ ਦਾ ਸਵਾਲ ਹੈਗਾ ਬੱਚੇ ਦਾ ਜਿਹੜਾ ਤੁਸੀਂ ਜਵਾਬ TV ਰਾਹੀਂ ਦੇ ਦਿਓ ਸਭ ਤੋਂ ਪਹਿਲਾਂ ਜਦ ਬੱਚਾ ਆਫਿਸ ਆਉਂਦਾ ਹੈ ਉਹਦਾ ਮੇਨ ਕਨਸੈਪਟ ਇਹੀ ਹੁੰਦਾ ਉਹ ਇਹੀ ਪੁੱਛਣਾ ਚਾਹੁੰਦਾ ਹੈ ਕਿ ਮੇਰਾ ਪ੍ਰੋਫਾਈਲ ਸੂਟ ਵੀ ਕਰ ਰਿਹਾ ਫੋਰ ਦਿਸ ਪ੍ਰੋਗਰਾਮ ਲਈ ਜਦ ਉਹਦਾ ਪ੍ਰੋਫਾਈਲ ਉਹਦਾ ਸੂਟ ਕਰ ਰਿਹਾ ਹੈ ਉਸ ਪ੍ਰੋਫਾਈਲ ਲਈ ਉਹਦੇ ਅਕੋਰਡਿੰਗਲੀ ਉਹ ਕੋਰਸ ਉਹ ਪੁੱਛਦਾ ਜਿਹੜਾ ਉਹਦਾ ਬੈਕਗਰਾਉਂਡ ਹੁੰਦਾ ਉਹ ਤੋਂ ਰਿਲੇਟਿਡ ਅਸੀਂ ਉਹਨੂੰ ਯੂਨੀਵਰਸਿਟੀ ਤੋਂ ਹੀ ਆਪਸ਼ਨਸ ਦਿੰਦੇ ਹਾਂ ਉਹਦਾ ਆਇਲ ਸਕੋਰ ਕੀ ਹੈਗਾ ਉਹਦੇ ਬਾਰੇ ਸਾਰੀ ਉਹਨੂੰ ਇਨਫੋਰਮੇਸ਼ਨ ਦੇਈ ਜਾਂਦੀ ਹੈ ਉਹਦਾ ਆਇਲ ਸਕੋਰ ਫੋਰ ਬੈਚਲਰ ਡਿਗਰੀ 6 ਓਵਰਆਲ 9 and less than 6 ਹੋਣਾ ਚਾਹੀਦਾ ਹੈਗਾ ਅਗਰ ਬੱਚਾ ਮਾਸਟਰ ਡਿਗਰੀ ਲਈ ਜਾ ਰਿਹਾ ਹੈਗਾ ਤੇ ਆਇਲ ਸਕੋਰ ਉਹਦਾ 6.5 9 and less than 6 ਹੋਣਾ ਚਾਹੀਦਾ ਠੀਕ ਹੈ ਉਹਦੇ ਅਕੋਰਡਿੰਗਲੀ ਜਦ ਇਹ ਪ੍ਰੋਫਾਈਲ ਬੱਚੇ ਦਾ ਵਿਦ ਪਰਸੈਂਟੇਜ ਵੀ ਉਹਦਾ ਮੀਟ ਆਊਟ ਹੋ ਰਿਹਾ ਹੈਗਾ ਜੋ ਉਹਨਾਂ ਦੀ ਪਰਸੈਂਟੇਜ ਹੈਗੀ ਹੈ ਉਹਦੇ ਅਕੋਰਡਿੰਗਲੀ ਦੈਨ ਉਹ ਆਰਾਮ ਨਾਲ ਆਪਣਾ ਉਸ ਤੋਂ ਬਾਅਦ ਕੋਰਸ ਸਰਚ ਕਰਦਾ ਹੈ ਕੋਰਸ ਤੋਂ ਰਿਲੇਟਿਡ ਉਹ ਇਨਫੋਰਮੇਸ਼ਨ ਲੈਣ ਤੋਂ ਬਾਅਦ ਉਹਦਾ ਨੈਕਸਟ ਕੁਐਸਚਨ ਆਉਂਦਾ ਰਿਲੇਟਿਡ ਟੂ ਜੋਬ ਤੇ ਜੋਬ ਲਈ ਅਸੀਂ www.seek.com.au ਵੈਬਸਾਈਟਸ ਹੈਗੀਆਂ ਜਿੱਥੇ ਉਹ ਜਾ ਕੇ ਆਪਣੇ ਲਈ ਉੱਥੇ ਜੋਬ ਸਰਚ ਕਰ ਸਕਦਾ ਹੈ ਉਹਦੇ 'ਚ ਉਹਨੂੰ ਕੋਈ ਪ੍ਰੋਬਲਮ ਦਿੱਕਤ ਨਹੀਂ ਆਏਗੀ ਉੱਥੇ ਜਾ ਕੇ ਆਪਣੇ ਰੈਲੇਵੈਂਟ ਕੋਰਸ ਬੈਕਗਰਾਊਂਡ ਦੇ ਵਿੱਚ ਉਹ ਜੋਬ ਕਰੇ ਐਕਸਪੋਜ਼ਰ ਲਏ ਐਕਸਪੋਜ਼ਰ ਲੈਣ ਤੋਂ ਬਾਅਦ ਅੱਗੇ ਫਰਦਰ PR ਲਈ ਵੀ ਉਹ ਦੇਖ ਸਕਦਾ ਮੈਂ ਇੱਕ ਚੀਜ਼ ਨੂੰ ਕੰਪੈਰੀਜ਼ਨ ਕਰ ਲੂੰਗਾ ਕੁਝ ਪ੍ਰੋਫਾਈਲਸ ਨੇ ਇੱਕ ਐਗਜ਼ਾਮਪਲ ਆਪਾਂ ਲੈ ਲੈਂਦੇ ਕਿ ਮੈਂ ਵੀ ਹੈਗਾ ਵਿਦੇਸ਼ ਜਾਣ ਵਾਲਾ ਮੇਰਾ ਨਾਮ ਰਾਮ ਸਿੰਘ ਹੈਗਾ ਜੀ ਮੇਰੇ ਕੋਲ PCM ਹੈ ਫਿਜ਼ਿਕਸ ਕੈਮਿਸਟਰੀ ਮੈਥ ਹੈਗਾ
ਕੈਮਿਸਟਰੀ ਦੇ ਵਿੱਚ ਦੋਵਾਂ ਨੂੰ ਸਵਾਲ ਪੁੱਛ ਰਿਹਾ ਮੈਂ ਸਾਂਝੇ ਤੌਰ 'ਤੇ, ਤੁਹਾਨੂੰ ਮੈਂ ਇਸ ਕਰਕੇ ਪੁੱਛ ਰਿਹਾ ਕਿਉਂਕਿ ਜਦੋਂ ਕੈਨੇਡਾ ਜਾਂਦਾ ਬੱਚਾ ਉਹਨੂੰ ਇਹ ਦੱਸਿਆ ਨਹੀਂ ਜਾਂਦਾ ਕੰਸਲਟੈਂਟਸ ਵੱਲੋਂ ਕਿ ਤੁਹਾਨੂੰ ਲੈਬ ਟੈਕਨੀਸ਼ੀਅਨ ਦਾ ਕੋਰਸ ਦਿੱਤਾ ਫੋਰ ਐਗਜ਼ਾਮਪਲ, ਔਰ ਨੰਬਰ ਹੈਗੇ ਆ ਜੀ 33 ਕੈਮਿਸਟਰੀ ਦੇ ਵਿੱਚ, ਓਬੀਅਸ ਹੈ ਕਿ ਕੈਨੇਡਾ 'ਚ ਵੀਜ਼ਾ ਨਹੀਂ ਆਏਗਾ। ਕੀ ਇਹ ਚੀਜ਼ ਆਸਟ੍ਰੇਲੀਆ 'ਚ ਵੀ ਦੇਖੀ ਜਾਂਦੀ ਹੈ ਕਿ ਜਿਸ ਸਬਜੈਕਟ ਦੇ ਆਧਾਰ 'ਤੇ ਤੁਸੀਂ ਉੱਥੇ ਪ੍ਰੋਗਰਾਮ ਲੈ ਰਹੇ ਹੋ ਉਹਦੇ ਵਿੱਚ ਨੰਬਰ ਵਧੀਆ ਹੋਣੇ ਚਾਹੀਦੇ, ਜਾਂ ਸਟ੍ਰੀਮ ਦੇਖੀ ਜਾਂਦੀ ਹੈ ਕਿ ਆਰਟਸ ਤੋਂ, ਮੈਡੀਕਲ ਤੋਂ, ਨੋਨ ਮੈਡੀਕਲ ਤੋਂ? ਦੇਖੋ, ਸਟ੍ਰੀਮ ਤਾਂ ਦੇਖੀ ਜਾਏਗੀ ਬਿਕੋਜ਼ ਉਹ ਕੋਰਸ ਲੈ ਰਿਹਾ, ਲੇਕਿਨ ਉਹਦੇ ਨਾਲ ਉਹ ਸਬਜੈਕਟਸ ਦੇ ਮਾਰਕਸ ਵੀ ਦੇਖੇ ਜਾਣਗੇ। ਫੋਰ ਐਗਜ਼ਾਮਪਲ, ਇੱਕ ਬੱਚਾ ਇੰਜੀਨੀਅਰਿੰਗ ਸੈਕਟਰ 'ਚ ਜਾਣਾ ਚਾਹੁੰਦਾ ਹੈ ਲੇਕਿਨ ਉਹਦੇ ਮੈਥਸ ਮਾਰਕਸ ਹੀ ਨਹੀਂ ਹੈ, ਜਦ ਮੈਥਸ ਮਾਰਕਸ ਹੀ ਨਹੀਂ ਹੈ ਤਾਂ ਉਹਨੂੰ ਕਿਵੇਂ ਇੰਜੀਨੀਅਰਿੰਗ ਮਿਲ ਜਾਏਗੀ? ਨਹੀਂ ਮਿਲ ਸਕਦੀ ਹੈ, ਅਤੇ ਉਸ ਕਰਕੇ ਉਹਨੂੰ ਉਹ ਕੋਰਸ ਦੇਣਾ ਪੈਂਦਾ ਜਿਹਦੇ 'ਚ ਉਹਨੂੰ ਮੈਥਸ ਦਾ ਇੰਨਾ ਸਬਜੈਕਟ ਨਾ ਪੜ੍ਹਨਾ ਪਏ, ਜਿਹਦੇ ਨਾਲ ਉਹਨੂੰ ਕੋਈ ਦਿੱਕਤ ਨਾ ਆਏ ਫਿਊਚਰ 'ਚ, ਔਰ ਉਹ ਪੜ੍ਹ ਵੀ ਸਕੇ ਤਾਂ ਕਿ ਉਹਦੀ ਡਿਗਰੀ ਵੀ ਕੰਪਲੀਸ਼ਨ ਹੋ। ਸਾਡਾ ਟਾਰਗੇਟ ਹੈ ਕਿ ਬੱਚਾ ਪੜ੍ਹ ਸਕੇ, ਕੰਪਲੀਟ ਕਰ ਸਕੇ। ਇਹ ਟਾਰਗੇਟ ਨਹੀਂ ਹੈ ਸਾਡਾ ਕਿ ਬੱਚਾ ਅਸੀਂ ਉਹਨੂੰ ਇੰਜ ਦੇ ਕੋਰਸ ਪਾ ਜਾਈਏ ਜਿਹਦੇ 'ਚ ਉਹਦਾ ਇੰਟਰਸਟ ਹੋ। ਇੰਟਰਸਟ ਨਹੀਂ ਦੇਖਣਾ, ਇੱਥੇ ਬੱਚੇ ਦਾ ਸਕੋਰ ਲੈਵਲ ਵੀ ਦੇਖਣਾ ਹੁੰਦਾ ਕਿ ਉਹਦੇ ਮਾਰਕਸ ਕੀ ਆ ਰਹੇ ਹੈ, ਜਿਹਦੇ ਅਕੋਰਡਿੰਗਲੀ ਅੱਗੇ ਫਰਦਰ ਉਹ ਅੱਗੇ ਆਪਣੀ ਸਟੱਡੀ ਨੂੰ ਕੰਪਲੀਟ ਕਰ ਸਕੇ। ਉਹਦੇ ਜਿਹੜੇ ਪੜ੍ਹੇ ਹੋਏ ਪਲੱਸ ਟੂ ਜਾਂ ਬੀਏ ਦੇ ਸਬਜੈਕਟ ਨੇ, ਕੋਰ ਸਬਜੈਕਟ ਨੇ, ਉਹ ਕਿੰਨਾ ਕੁ ਮਿਹਨਤ ਰੱਖਦੇ ਆ ਵੀਜ਼ਾ ਦਵਾਉਣ ਦੇ ਵਿੱਚ? ਖਾਸ ਤੌਰ 'ਤੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਪੜ੍ਹਿਆ ਹੋਇਆ ਬੱਚਾ ਆਰਟਸ ਦੇ ਨਾਲ ਰਿਲੇਟਡ ਹੈ, ਇੱਕ ਫਿਜ਼ੀਕਲ ਐਜੂਕੇਸ਼ਨ ਰੱਖ ਲਿਆ, ਇੱਕ ਪੰਜਾਬੀ ਲਿਟਰੇਚਰ ਰੱਖ ਲਿਆ, ਇੱਕੋ ਸਬਜੈਕਟ ਕੰਮ ਦਾ ਜਾਂ ਇਕਨੋਮਿਕਸ ਹੈ ਜੀ ਜਾਂ ਜੋਗ੍ਰਾਫੀ ਹੈਗੀ ਜੀ, ਕੀ ਐਸੇ ਬੱਚਿਆਂ ਨੂੰ ਚਾਂਸ ਲੈਣਾ ਚਾਹੀਦਾ? ਫੋਰ ਐਗਜ਼ਾਮਪਲ, ਜਿਵੇਂ 12ਵੀਂ ਕਲਾਸ ਦਾ ਬੱਚਾ ਹੈ, ਉਹਦੇ ਕੋਲ ਐਟਲੀਸਟ 4 ਅਕੈਡਮਿਕ ਸਬਜੈਕਟਸ ਉਹਨੇ ਪੜ੍ਹੇ ਹੀ ਹੋਣੇ ਚਾਹੀਦੇ ਆ ਇੰਗਲਿਸ਼ ਨੂੰ ਮਿਲਾ ਕੇ। ਫੋਰ ਐਗਜ਼ਾਮਪਲ, ਇੱਕ ਬੱਚਾ ਉਹਨੇ ਇੰਗਲਿਸ਼ ਵੀ ਕੀਤਾ, ਪੰਜਾਬੀ ਵੀ ਕੀਤੀ ਹੈਗੀ ਹੈ, 2 ਏ ਮਾਈਨਸ ਇੱਕ ਇੰਗਲਿਸ਼, ਹਾਂ ਲੈਂਗੁਏਜ ਹੋ ਗਈ ਆ। ਉਸ ਤੋਂ ਬਾਅਦ ਉਹਨੇ 3 ਹੋਰ ਅੱਛੇ ਅਕੈਡਮਿਕ, ਟੋਟਲ 4 ਅਕੈਡਮਿਕ ਸਬਜੈਕਟਸ ਪੜ੍ਹੇ ਹੋਣੇ ਚਾਹੀਦੇ ਆ ਉਹਨੂੰ, ਤਾਂ ਕਿ ਉਹਨੂੰ ਅੱਗੇ ਐਡਮਿਸ਼ਨ ਮਿਲ ਸਕੇ। ਕਿਉਂਕਿ ਪਲੱਸ 2 ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਜਿਹਦੇ ਕੋਲ 3 ਅਕੈਡਮਿਕ ਸਬਜੈਕਟ ਹੈ ਇੰਗਲਿਸ਼ ਨੂੰ ਮਿਲਾ ਕੇ, ਉਹ ਵੀ ਅੱਗੇ ਐਲੀਜੀਬਲ ਹੋਣਾ ਆਸਟ੍ਰੇਲੀਆ ਵਿੱਚ ਦਿੱਕਤ ਹੈ। ਉਹਦੇ ਲਈ 4 ਅਕੈਡਮਿਕ ਸਬਜੈਕਟਸ ਹੋਣੇ ਬਹੁਤ ਜ਼ਰੂਰੀ ਹੈਗੇ ਜੀ। ਰਿਚਾ ਜੀ, ਕੀ ਇਹ ਮੁੱਦਾ ਕੈਨੇਡਾ 'ਚ ਵੀ ਰਹੇਗਾ ਕਿ ਬੱਚੇ ਕੋਲ ਅਕੈਡਮਿਕ ਸਬਜੈਕਟ ਜਿਹੜੇ ਨੇ, ਜਿਹੜੇ ਕੋਰ ਸਬਜੈਕਟ ਨੇ, ਉਹ ਅੱਛੇ ਨਹੀਂ ਹੈਗੇ, ਵੀਕ ਨੇ, ਠੀਕ ਹੈ, ਜਿਨ੍ਹਾਂ ਦੀ ਕੋਈ ਵੈਲਿਊ ਨਹੀਂ ਹੈ, ਕੀ ਵੀਜ਼ੇ 'ਤੇ ਅਸਰ ਪਏਗਾ? ਦੇਖੋ, ਬਿਲਕੁਲ ਪੈਂਦਾ ਇਸ ਚੀਜ਼ ਦਾ ਅਸਰ। ਕੈਨੇਡਾ ਦੇ ਵਿੱਚ ਕੋਰ ਸਿਲੈਕਸ਼ਨ ਜਿਹੜੀ ਹੈ ਉਹ ਬਹੁਤ ਇੰਪੋਰਟੈਂਟ ਹੈ। ਸੋ ਜਿਹੜੇ ਤੁਹਾਡੇ ਮੇਨ ਸਬਜੈਕਟ ਨੇ ਉਹਨਾਂ ਦੇ ਕੀ ਸਬਜੈਕਟ ਤੁਸੀਂ ਪੜ੍ਹੇ ਹੋਏ ਨੇ, ਦੈਨ ਉਹ 'ਚੋਂ ਕਿੰਨੇ ਤੁਹਾਡੇ ਮਾਰਕਸ ਨੇ, ਕਿਉਂਕਿ ਤੁਸੀਂ ਕੈਨੇਡਾ ਦੇ ਵਿੱਚ ਤੁਸੀਂ ਆਪਣੀ ਜਸਟੀਫਿਕੇਸ਼ਨ ਸਿਰਫ SOP ਦੇ ਥਰੂ, ਸਿਰਫ ਆਪਣਾ ਕੋਰਸ ਵਧੀਆ ਸਿਲੈਕਟ ਕਰਕੇ, ਰਿਲੇਟਡ ਸਿਲੈਕਟ ਕਰਕੇ ਹੀ ਤੁਸੀਂ ਅੱਗੇ ਆਪਣਾ ਕੇਸ ਰੀਪ੍ਰਜੈਂਟ ਕਰ ਸਕਦੇ ਹੋ। ਜਿਵੇਂ ਅਗਰ ਆਪਾਂ ਆਸਟ੍ਰੇਲੀਆ ਦੀ ਗੱਲ ਕਰੀਏ, ਆਸਟ੍ਰੇਲੀਆ 'ਚ ਅਗਰ ਮੰਨ ਲਓ 33 ਵੀ ਨੇ ਬੱਚੇ ਦੇ ਕੈਮਿਸਟਰੀ ਦੀ, ਅਗਰ ਆਪਾਂ ਗੱਲ ਕਰ ਲਈਏ ਕੁਛ ਹੈ, ਬਟ ਉਹਦਾ ਕਮਿਊਨੀਕੇਸ਼ਨ ਸਕਿੱਲ ਸਟਰੋਂਗ ਹੈਗੇ ਨੇ, ਐਮਬੈਸੀ ਉਹਦਾ ਇੰਟਰਵਿਊ ਲੈਂਦੀ ਹੈ ਜਾਂ ਯੂਨੀਵਰਸਿਟੀ ਉਹਦਾ ਇੰਟਰਵਿਊ ਲੈਂਦੀ ਹੈ, ਉਹ ਅਗਰ ਉਹ ਜਸਟੀਫਾਈ ਕਰ ਕਰਦਾ ਆਪਣੇ ਆਪ ਨੂੰ ਕਿ ਮੇਰਾ ਇੰਟਰਸਟ ਹੈ, ਮੈਂ ਹੀ ਪੜ੍ਹਨਾ, ਤਾਂ ਉੱਥੇ ਉਹਨੂੰ ਅਲਾਓ ਵੀ ਕਰ ਦਿੱਤੀ ਜਾਂਦੀ ਹੈ ਚੀਜ਼। ਬਟ ਕੈਨੇਡਾ ਦੇ ਵਿੱਚ ਆਪਣੇ ਕੋਲ ਪੋਸੀਬਿਲਿਟੀ ਨਹੀਂ ਹੈ। ਕੈਨੇਡਾ ਦੇ ਵਿੱਚ ਮੰਨ ਲਓ ਅਗਰ ਬੱਚੇ ਦੇ ਬਾਕੀ ਸਬਜੈਕਟ ਜਿਹੜੇ ਘੱਟ ਮਾਰਕਸ ਨੇ, ਅਗਰ ਉਹਨੇ ਫਿਜ਼ੀਕਲ ਲਿੱਤਾ, ਫਿਜ਼ੀਕਲ ਅੱਛਾ ਉਹਨੇ ਕੀਤਾ, 80-90% ਫਿਜ਼ੀਕਲ ਦੇ ਵਿੱਚੋਂ ਹੈ, ਤਾਂ ਸਪੋਰਟਸ ਨਾਲ ਰਿਲੇਟਡ ਆਪਣਾ ਪ੍ਰੋਗਰਾਮ ਲੈ ਲਏ, ਤਾਂ ਜ਼ਰੂਰੀ ਨਹੀਂ ਹੈ ਕਿ ਉਹਨੇ ਬਿਜ਼ਨਸ ਹੀ ਲੈਣਾ ਔਰ ਉਹ 'ਚ ਆਪਣਾ ਕੇਸ ਲਗਵਾ ਕੇ ਰਿਜੈਕਟ ਹੀ ਕਰਾਉਣਾ ਜਦੋਂ ਬਾਕੀ ਸਬਜੈਕਟ ਉਹਦੇ ਅੱਛੇ ਨਹੀਂ ਹੈਗੇ, ਜਾਂ ਹੋਟਲ ਮੈਨੇਜਮੈਂਟ ਹੀ ਲੈਣਾ, ਤਾਂ ਰਿਲੇਟਡ ਟੂ ਫਿਜ਼ੀਕਲ ਐਜੂਕੇਸ਼ਨ ਲੈ ਲਓ। ਅੱਜ ਐਕਸਪਰਟੀਜ਼ ਹੈ ਚੰਗੀਆਂ ਕੰਪਨੀਆਂ ਦੀ ਕਿ ਉਹ ਉਹਦੇ ਕੋਲ ਨੌਲੇਜ ਹੋਣੀ ਚਾਹੀਦੀ ਹੈ ਕਿ ਇਸ ਬੱਚੇ ਦੀ ਕੰਬੀਨੇਸ਼ਨ ਕਿੱਥੇ ਬਣ ਰਿਹਾ। ਬਿਲਕੁਲ ਬਿਲਕੁਲ, ਇਹੀ ਚੀਜ਼ ਹੈ। ਜਿਵੇਂ ਬਾਕੀ ਕੁਝ ਸਟੂਡੈਂਟਸ ਆਉਂਦੇ ਨੇ ਸਬਜੈਕਟ ਅੱਛੇ ਨਹੀਂ ਪੜ੍ਹੇ ਹੋਏ, ਤਾਂ ਕੁਝ ਇਸ ਤਰ੍ਹਾਂ ਦੇ ਪ੍ਰੋਗਰਾਮ ਉਹਨਾਂ ਨੂੰ ਦੇ ਦਿੰਦੇ ਨੇ ਜਿਹਦੇ ਵਿੱਚ ਵੀਜ਼ਾ ਦੇ ਚਾਂਸਿਸ ਨਹੀਂ ਹੁੰਦੇ। ਬਟ ਅਗਰ ਆਪਾਂ ਉਹੀ, ਅਗਰ ਆਪਾਂ ਪੰਜਾਬ ਦੀ ਗੱਲ ਕਰੀਏ, ਤਾਂ ਆਰਟਸ ਵਾਲੇ ਜਿਹੜੇ ਬੱਚੇ ਆ, ਫਿਜ਼ੀਕਲ ਸਬਜੈਕਟ ਹਰ ਕੋਈ ਮੇਰੇ ਅਕੋਰਡਿੰਗਲੀ ਬੱਚਾ ਜਿਹੜਾ ਹੈ ਉਹ ਰੱਖਦਾ ਹੀ ਰੱਖਦਾ, ਬਟ ਅਗਰ ਉਹ ਅੱਛੇ ਪਰਸੈਂਟੇਜ ਨਾਲ ਪਾਸ ਹੋ ਰਿਹਾ, ਮਾਰਕਸ ਵਧੀਆ ਨੇ, ਤਾਂ ਸਪੋਰਟਸ ਨਾਲ ਰਿਲੇਟਡ ਪ੍ਰੋਗਰਾਮ ਵੀ ਉਹ ਲੈ ਕੇ ਜਾ ਸਕਦਾ। ਅੱਜ ਤੁਹਾਡੇ ਕੋਲ ਬਹੁਤ ਰਿਫਿਊਜ਼ਲ ਕੇਸ ਵੀ ਆਉਂਦੇ ਹੋਣੇ ਕੈਨੇਡਾ ਤੋਂ। ਬਿਲਕੁਲ ਬਿਲਕੁਲ, ਉਹਨਾਂ ਨੂੰ ਕੁਝ ਟਿਪਸ ਦਓਗੇ, ਕੇਸ ਨੋਟ ਕਢਾਉਣਾ ਜ਼ਰੂਰੀ ਹੈ ਜਾਂ ਡਾਇਰੈਕਟ ਅਪਲਾਈ ਕਰਦੇ? ਦੇਖੋ, ਅਗਰ ਤਾਂ ਆਪਣੇ ਕੋਲ ਟਾਈਮ ਹੈ, ਦੇਖੋ ਜਦੋਂ ਸਾਡੇ ਕੋਲ ਬੱਚਾ ਆਉਂਦਾ, ਸਾਨੂੰ ਇੱਕ ਪ੍ਰੋਫਾਈਲ ਉਹਦੀ ਦੇ ਕੇ ਕਿਹੜਾ ਕੋਰਸ ਅਪਲਾਈ ਕੀਤਾ, ਕੀ ਫੰਡਿੰਗ ਉਹਨੇ ਦਿਖਾਈ ਹੈ ਜਾਂ ਕਿਸ ਤਰ੍ਹਾਂ ਕੀਤਾ, ਅਕੈਡਮੀ ਕੀ ਆ, ਉਹ ਤੋਂ ਥੋੜ੍ਹਾ ਜਿਹਾ ਆਈਡੀਆ ਹੋ ਜਾਂਦਾ ਸਾਨੂੰ ਉਹ ਦੇ ਕੇ
ਕਿ ਕਿੱਥੇ ਪ੍ਰੋਬਲਮ ਕਿਸ ਚੀਜ਼ ਦੀ ਰਹੀ ਹੈ, ਕਿਉਂਕਿ ਕੇਬਸ ਦੇ ਵਿੱਚ ਵੀ ਜ਼ਿਆਦਾਤਰ ਉਹੀ ਚੀਜ਼ਾਂ ਲਿਖੀਆਂ ਆਉਂਦੀਆਂ ਨੇ ਜਿਹੜੀਆਂ ਰਿਫਿਊਜ਼ਲ ਲੈਟਰ 'ਤੇ ਲਿਖੀਆਂ ਹੁੰਦੀਆਂ ਨੇ। ਬਹੁਤ ਘੱਟ ਕੇਸਿਸ ਦੇ ਵਿੱਚ ਦੇਖਣ ਨੂੰ ਆਉਂਦਾ ਹੈ ਕਿ ਉਹਨਾਂ ਨੇ ਕੁਝ ਪਰਟੀਕੁਲਰ ਕੋਈ ਹੋਰ ਅਲੱਗ ਤੋਂ ਕੋਈ ਚੀਜ਼ ਜਿਹੜੀ ਹੈ ਉਹ ਸਪੈਸੀਫਿਕਲੀ ਲਿਖੀ ਹੈ, ਬਟ ਅਗਰ ਆਪਣੇ ਕੋਲ ਟਾਈਮ ਹੈ ਤਾਂ ਬੱਚਾ ਕੇਬਸ ਅਪਲਾਈ ਕਰ ਸਕਦਾ। ਅਦਰਵਾਈਜ਼ ਇਹ ਹੁੰਦਾ ਕਿ ਕੇਬਸ ਅਪਲਾਈ ਕਰਨ ਨੂੰ ਟਾਈਮ ਕਾਫੀ ਲੱਗ ਜਾਂਦਾ, 1-1.5 ਮਹੀਨਾ ਲੱਗ ਜਾਂਦਾ। ਅਗਰ ਉੱਥੇ ਪਤਾ ਲੱਗ ਰਹੀ ਹੈ ਕਮੀ ਕਿੱਥੇ ਰਹੀ ਹੈ ਤਾਂ ਉਸ ਚੀਜ਼ ਨੂੰ ਆਪਾਂ ਅਗਰ ਬਿਨਾਂ ਕੇਬਸ ਤੋਂ ਵੀ ਕਰੀਏ ਅਪਲਾਈ ਤਾਂ ਅਸੀਂ ਦੇਖਿਆ ਵੀਜ਼ਾ ਸਾਡੇ ਬੱਚਿਆਂ ਦੇ ਆਏ ਨੇ ਜਿਨ੍ਹਾਂ ਦੇ ਵੀਜ਼ਾ। ਇਸੇ ਚੀਜ਼ ਨੂੰ ਮੈਂ ਆਸਟ੍ਰੇਲੀਆ 'ਚ ਅਪਲਾਈ ਕਰਨਾ ਚਾਹੂੰਗਾ। ਬਹੁਤ ਸਾਰੇ ਬੱਚੇ ਅਪਲਾਈ ਕਰਦੇ ਹੈ ਕੈਨੇਡਾ, ਆਪਣਾ ਸੋਰੀ ਗਲਤ ਕੰਸਲਟੈਂਟਸ ਤੋਂ ਰਿਫਿਊਜ਼ਲ ਆ ਗਈ। ਕਿਹੜੇ ਹਾਲਾਤ ਨੇ ਜਿਨ੍ਹਾਂ ਦੇ ਵਿੱਚ ਦੁਬਾਰਾ ਅਪਲਾਈ ਨਹੀਂ ਕਰਨਾ ਚਾਹੀਦਾ, ਮੈਂ ਫਰੋਡ ਡਾਕੂਮੈਂਟ ਵਾਲਿਆਂ ਦਾ ਕਰਨਾ ਨਹੀਂ ਚਾਹੀਦਾ, ਜਾਂ ਕਿਹੜੇ ਹਾਲਾਤ ਨੇ ਜਿਨ੍ਹਾਂ 'ਚ ਤੁਸੀਂ ਤੁਹਾਡੀ ਐਕਸਪਰਟੀਜ਼ ਹੈ ਖਾਸ ਤੌਰ 'ਤੇ ਗਲੋਬਲ ਓਪਰਚੁਨਿਟੀ ਦੀ ਜਾਂ ਬਾਕੀ ਕੰਪਨੀਜ਼ ਦੀ, ਉਹਨਾਂ ਦੇ ਕੋਲ ਜਾ ਕੇ ਉਹ ਦੁਬਾਰਾ ਸਕਸੈਸ ਹੋ ਸਕਦੇ ਆ ਆਸਟ੍ਰੇਲੀਆ ਦੇ, ਕਿਹੜੀਆਂ ਰਿਫਿਊਜ਼ਲਸ ਹੈ ਜਿਹੜੀਆਂ ਦੁਬਾਰਾ ਸਕਸੈਸ ਹੋ ਸਕਦੀਆਂ? ਅਗਰ ਬੱਚੇ ਦੇ ਫਾਈਨੈਂਸ਼ੀਅਲ ਸਟੇਟ 'ਤੇ ਰਿਫਿਊਜ਼ਲ ਹੋਈ ਹੈ ਜਾਂ ਉਹਨੇ ਕੋਈ ਫੇਕ ਡਾਕੂਮੈਂਟੇਸ਼ਨਸ ਦਿਖਾਇਆ ਹੈ, ਉਸ ਬੇਸ 'ਤੇ ਉਹਦਾ ਚਾਂਸਸ ਬਿਲਕੁਲ ਹੀ ਲੋ ਰਹਿਣਗੇ। ਔਰ ਇੰਟਰਵਿਊ, ਇੰਟਰਵਿਊ ਅਗਰ ਬੱਚੇ ਦਾ ਇੰਟਰਵਿਊ ਕੇਸ 'ਤੇ ਹੋਇਆ ਤੇ ਉਹਦਾ ਉਸ ਚੀਜ਼ ਬਾਰੇ ਰੀਜ਼ਨ ਪੁੱਛਣਗੇ ਕਿ ਐਗਜ਼ੈਕਟਲੀ ਉਹ ਅਬ ਦੁਬਾਰਾ ਅਪਲਾਈ ਕਰ ਸਕਦਾ ਹੈਗਾ, ਲੇਕਿਨ ਉਹਨੂੰ ਜਸਟੀਫਾਈ ਕਰਨਾ ਪਏਗਾ ਹਾਈ ਕਮਿਸ਼ਨ ਨੂੰ ਕਿ ਮੇਰਾ ਪਹਿਲੇ ਰਿਫਿਊਜ਼ਲ ਦਾ ਰੀਜ਼ਨ ਇਹ ਸੀਗਾ ਤੇ ਮੈਂ ਹੁਣ ਜਿਹੜਾ ਹੁਣ ਮੈਂ ਤਿਆਰੀ ਕਰਕੇ ਅਪਲਾਈ ਕਰ ਰਿਹਾ ਮੈਂ ਕਰ ਸਕਦਾ। ਬਹੁਤ ਸਾਰੇ ਬੱਚੇ ਛੋਟੇ ਛੋਟੇ ਪ੍ਰਾਈਵੇਟ ਕਾਲਜ ਜਾਂ ਛੋਟੀਆਂ ਯੂਨੀਵਰਸਿਟੀਆਂ ਦੇ ਵਿੱਚ ਪ੍ਰਾਈਵੇਟ ਯੂਨੀਵਰਸਿਟੀਆਂ 'ਚ ਦਾਖਲਾ ਲੈ ਕੇ ਰਿਫਿਊਜ਼ਲ ਕਰਾ ਲੈਂਦੇ ਆ, ਉਹਨਾਂ ਨੂੰ ਦੁਬਾਰਾ ਐਡਮਿਸ਼ਨ ਦੀ ਬਹੁਤ ਵੱਡੀ ਦਿੱਕਤ ਆਉਂਦੀ ਹੈ। ਬਿਲਕੁਲ ਆਉਂਦੀ ਹੈ, ਫੋਰ ਆਸਟ੍ਰੇਲੀਆ ਦੇ ਵਿੱਚ ਆਉਂਦੀ ਹੈ। ਆਸਟ੍ਰੇਲੀਆ ਵਿੱਚ ਇੱਕ ਵਾਰ ਰਿਜੈਕਸ਼ਨ ਆ ਜਾਏ ਉਸ ਤੋਂ ਬਾਅਦ ਉਸ ਬੱਚੇ ਨੂੰ ਜਸਟੀਫਾਈ ਕਰਨਾ ਬੜਾ ਹੀ ਜ਼ਰੂਰੀ ਪੈਂਦਾ ਹੈ ਕਿ ਮੇਰਾ ਇਹ ਰਿਫਿਊਜ਼ਲ ਜਿਹੜਾ ਆਇਆ ਸੀ ਉਹਦੇ ਕਰਕੇ ਹੁਣ ਮੈਂ ਇਹ ਡਾਕੂਮੈਂਟੇਸ਼ਨ ਦਿਖਾ ਰਿਹਾ ਜਿਸ ਕਰਕੇ ਮੈਨੂੰ ਹੁਣ ਕੋਈ ਪ੍ਰੋਬਲਮ ਨਹੀਂ ਹੈਗੀ। ਜੀ, ਕੁਝ ਵੀਡੀਓਜ਼ ਰੀਸੈਂਟ ਵੀਜ਼ਾਜ਼ ਆਏ ਨੇ, ਉਹਨਾਂ ਦਾ ਤਜਰਬਾ ਤੁਹਾਡੇ ਨਾਲ ਸ਼ੇਅਰ ਕਰਾਂਗੇ, ਉਸ ਤੋਂ ਬਾਅਦ ਪ੍ਰੋਗਰਾਮ ਨੂੰ ਫਿਰ ਜਾਰੀ ਰੱਖਾਂਗੇ। ਐਂਡ ਆਈ ਗੋਟ ਟੂ ਨੋ ਅਬਾਊਟ ਗਲੋਬਲ ਆਫਿਸ ਥਰੂ ਮਾਈ ਫਰੈਂਡ ਐਂਡ ਯਾ ਸੋ ਸਿੰਸ ਲਾਸਟ ਸੈਪਟੈਂਬਰ ਵੀ ਹੈਵ ਬੀਨ ਲਾਈਕ ਅਪਲਾਈਂਗ ਟੂ ਕਾਲਜਸ ਐਂਡ we had US and New Zealand colleges we finalized and last University of Auckland we thought that was a better opportunity and we got fixed to that college and then yeah so the so whenever I come to the global opportunities I feel like the people who are here are friendly and mainly the counselors and other people who like help in each and every step. Not only this branch, even the head office, people called me and asked for, like, whenever I ask for guidance, they help me out. So, yeah, so as far as I know, like, the students who are planning to go abroad, I think global opportunities would be a better place for them to start with. And then I assure you that once you join global opportunities, they'll place you in a better college and your future will be better. Yes. ਮੇਰਾ ਨਾਮ ਮਨਿੰਦਰ ਸਿੰਘ ਹੈ, ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਹਾਂ। ਮੈਂ ਪਲੱਸ ਟੂ ਪਾਸ ਕੀਤੀ ਹੋਈ ਹੈ। ਮੇਰਾ ਅਤੇ ਮੇਰੇ ਘਰਦਿਆਂ ਦਾ ਡ੍ਰੀਮ ਸੀਗਾ ਕਿ ਮੈਂ ਬਾਹਰ ਜਾ ਕੇ ਫਰਦਰ ਸਟੱਡੀ ਕਰਾਂ। ਆਫਟਰ ਦੈਟ ਮੈਂ ਕਾਫੀ ਇਸ ਚੱਕਰ ਵਿੱਚ ਮੈਂ ਕਾਫੀ ਏਜੰਟਾਂ ਨਾਲ ਕੰਸਲਟ ਕੀਤਾ, ਜਿਹਦੇ ਲਈ ਮੈਂ ਇੱਕ ਗਲਤ ਏਜੰਟ ਤੋਂ ਫਸ ਕੇ ਆਸਟ੍ਰੇਲੀਆ ਦੀ ਰਿਫਿਊਜ਼ਲ ਲਵਾ ਲਈ। ਬਾਅਦ ਵਿੱਚ ਮੇਰੇ ਫਰੈਂਡਸ ਨੇ ਮੈਨੂੰ ਕੰਸਲਟ ਕੀਤਾ ਗਲੋਬਲ ਓਪਰਚੁਨਿਟੀ ਅੰਮ੍ਰਿਤਸਰ ਜਾ ਕੇ ਵਿਜ਼ਿਟ ਕਰੋ। ਉਹਨਾਂ ਨੇ ਕਾਫੀ ਬੱਚਿਆਂ ਨੇ ਇੱਥੋਂ ਮੇਰੇ ਫਰੈਂਡਸ ਨੇ ਵੀਜ਼ਾ ਲਵਾਏ ਹੋਏ ਨੇ ਅਤੇ ਮੈਂ ਗਲੋਬਲ ਓਪਰਚੁਨਿਟੀ ਅੰਮ੍ਰਿਤਸਰ ਵਿਜ਼ਿਟ ਕੀਤਾ। ਸਿਮਰਜੀਤ ਸਰ ਨੇ ਮੈਨੂੰ ਕਾਫੀ ਵਧੀਆ ਗਾਈਡੈਂਸ ਦਿੱਤੀ, ਪ੍ਰੋਪਰ ਮੈਨੂੰ ਸਾਰੀ ਗਾਈਡੈਂਸ ਦਿੱਤੀ। ਆਫਟਰ ਦੈਟ ਮੈਂ ਨਿਊਜ਼ੀਲੈਂਡ ਸਿਲੈਕਟ ਕੀਤਾ ਮੇਰੇ ਲਈ। ਉਹਨਾਂ ਨੇ ਮੈਨੂੰ ਨਿਊਜ਼ੀਲੈਂਡ ਸਰਕਾਰੀ ਕਾਲਜ ਵਿੱਚ ਐਡਮਿਸ਼ਨ ਲੈ ਕੇ ਦਿੱਤੀ, ਜਿਹਦਾ ਫੀਸ ਸਟਰਕਚਰ ਬੜਾ ਘੱਟ ਸੀਗਾ ਅਤੇ ਸਾਰਾ ਕੰਮ ਮੇਰੀਆਂ ਅੱਖਾਂ ਦੇ ਸਾਹਮਣੇ ਕੀਤਾ ਗਿਆ, ਬੜਾ ਲੀਗਲ ਵੇ ਨਾਲ ਕੀਤਾ ਗਿਆ। ਨਿਊਜ਼ੀਲੈਂਡ ਫਾਈਲ ਅੰਬੈਸੀ ਲਾਂਚ ਕਰਨ ਤੋਂ ਬਾਅਦ 15 ਦਿਨਾਂ ਬਾਅਦ ਮੈਂ ਆਪਣਾ ਵੀਜ਼ਾ ਹਾਸਲ ਕਰ ਲਿਆ।
ਵੀਜ਼ਾ ਹਾਸਲ ਕਰਕੇ ਮੈਂ ਬੜਾ ਖੁਸ਼ ਹਾਂ ਅਤੇ ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ। ਮੈਂ ਆਪਣੇ ਸਾਰੇ ਫਰੈਂਡਸ ਨੂੰ ਇਹੋ ਰਿਕਮੈਂਡਡ ਕਰਦਾ ਹਾਂ ਕਿ ਤੁਸੀਂ ਗਲੋਬਲ ਓਪਰਚੁਨਿਟੀ ਅੰਮ੍ਰਿਤਸਰ ਆ ਕੇ ਵਿਜ਼ਿਟ ਕਰੋ। ਇਹਨਾਂ ਦੀਆਂ ਗਾਈਡਲਾਈਨਸ ਪ੍ਰੋਪਰ ਬੱਚੇ ਨੂੰ ਗਾਈਡਲਾਈਨ ਦਿੱਤੀਆਂ ਜਾਂਦੀਆਂ ਹਨ, ਇੰਟਰਵਿਊ ਪ੍ਰੈਪਰੇਸ਼ਨ ਇੱਥੇ ਕਰਾਈ ਜਾਂਦੀ ਹੈ, ਸਟਾਫ ਬੜਾ ਕੋਪਰੇਟਿਵ ਆ ਸਾਰਾ, ਅਤੇ ਥੈਂਕ ਯੂ। ਹੈਲੋ ਐਵਰੀਵਨ, ਮੇਰਾ ਨਾਮ ਲਵ ਕੁਮਾਰ ਵਰਮਾ ਵਾ ਅਤੇ ਮੇਰੇ 6 ਬੈਂਡ ਆਏ ਨੇ ਕਿ ਮੈਂ ਗਲੋਬਲ ਓਪਰਚੁਨਿਟੀਜ਼ ਤੋਂ ਬੋਲ ਰਿਹਾ ਵਾ ਇਸ ਵਕਤ, ਅਤੇ ਮੇਰਾ ਵੀਜ਼ਾ ਆ ਚੁੱਕਿਆ ਵਾ, ਦੇਖੋ ਤੁਸੀਂ ਸਾਰੇ। ਅਤੇ ਮੈਂ ਕਈ ਜਗ੍ਹਾ ਤੋਂ ਐਕਸਪਲੋਰ ਕੀਤਾ, ਇੰਟਰਨੈਟ 'ਤੇ ਜਾ ਕੇ ਐਕਸਪਲੋਰ ਕੀਤਾ, ਕਈ ਜਗ੍ਹਾ 'ਤੇ ਗਿਆ ਮੈਂ, ਕਈ ਏਜੰਟ ਨੂੰ ਮਿਲਿਆ, ਬਟ ਮੈਨੂੰ ਇਹ ਸਭ ਤੋਂ ਵਧੀਆ ਲੱਗੇ ਏਜੰਟ ਗਲੋਬਲ ਓਪਰਚੁਨਿਟੀਜ਼, ਜੋ ਕਿ ਬ੍ਰਾਂਚ ਮੈਨੇਜਰ ਨੇਗੇ ਇੱਥੋਂ ਦੇ ਰਵਿੰਦਰ ਕੌਰ, ਉਹਨਾਂ ਨੇ ਬਹੁਤ ਵਧੀਆ ਟ੍ਰੀਟ ਕੀਤਾ ਮੇਰੇ ਨਾਲ ਅਤੇ ਵਧੀਆ ਕੰਸਲਟ ਕੀਤਾ ਮੇਰੇ ਨਾਲ ਤਾਂ ਕਿ ਮੈਂ ਵੀਜ਼ਾ ਆ ਸਕੇ ਮੇਰਾ ਮੋਸਟ ਪ੍ਰੋਬੇਬਲੀ, ਅਤੇ ਮੇਰੇ ਕੋਲ ਆ ਗਿਆ ਵੀਜ਼ਾ। ਥੈਂਕ ਯੂ ਸੋ ਮੱਚ। ਸੋ ਮੈਂ ਸਾਰਿਆਂ ਨੂੰ ਇਹ ਸੁਜੈਸਟ ਕਰਦਾ ਵਾਂ ਕਿ ਪਲੀਜ਼ ਤੁਸੀਂ ਇੱਥੇ ਆਓ ਅਤੇ ਕੰਸਲਟ ਕਰੋ ਆਪਣੇ ਵੀਜ਼ੇ ਲਈ, ਅਤੇ ਹੋਪਫੁਲੀ ਤੁਸੀਂ ਵੀ ਜਾ ਸਕਦੇ ਹੋ ਕੈਨੇਡਾ, ਅਤੇ ਪੱਕਾ ਤੁਹਾਡਾ ਸ਼ੋਰਲੀ ਆਊਗਾ ਵੀਜ਼ਾ। ਇਹ ਬਹੁਤ ਵਧੀਆ ਟ੍ਰੀਟ ਕਰਦੇ ਨੇ, ਮੈਂ ਸਾਰਿਆਂ ਨੂੰ ਇਹੀ ਕਹਿੰਦਾ ਵਾਂ ਕਿ ਤੁਸੀਂ ਇੱਥੇ ਹੀ ਆਓ ਅਤੇ ਇੱਥੇ ਹੀ ਫਾਈਲ ਲਗਵਾਓ ਆਪਣੀ। ਥੈਂਕ ਯੂ ਸੋ ਮੱਚ। ਮੇਰਾ ਨਾਮ ਪਵਨਜੋਤ ਕੌਰ ਹੈ, ਮੈਂ ਬਰਨਾਲਾ ਦੀ ਰਹਿਣ ਵਾਲੀ ਹਾਂ। ਆਈ ਗੋਟ ਮਾਈ ਵੀਜ਼ਾ ਜਸਟ ਇਨ 15 ਡੇਜ਼ ਵਿਦ ਦ ਹੈਲਪ ਆਫ ਗਲੋਬਲ ਓਪਰਚੁਨਿਟੀਜ਼ ਲੁਧਿਆਣਾ। ਮੈਨੂੰ ਮੇਰੇ ਕੁਛ ਰੈਲੇਟਿਵਸ ਐਂਡ ਫਰੈਂਡਸ ਨੇ ਸੁਜੈਸਟ ਕੀਤਾ ਕਿ ਗਲੋਬਲ ਓਪਰਚੁਨਿਟੀਜ਼ ਲੁਧਿਆਣਾ ਬਹੁਤ ਵਧੀਆ ਸਰਵਿਸਿਜ਼ ਦਿੰਦੇ ਨੇ, ਐਂਡ ਮੈਂ ਵਿਜ਼ਿਟ ਕੀਤਾ ਇੱਥੇ ਐਂਡ ਉਹਨਾਂ ਦੇ ਆਲਰੇਡੀ ਵੀਜ਼ਾ ਆ ਚੁੱਕੇ ਹਨ। ਦੈਨ ਮੈਨੂੰ ਮੇਰੇ ਕੌਂਸਲਰ ਜੋਸਰਾ ਮੈਮ ਨੇ ਬਹੁਤ ਵਧੀਆ ਗਾਈਡ ਕੀਤਾ ਐਂਡ ਇਨ ਦਾ ਹੋਲ ਪ੍ਰੋਸੈਸ ਮੇਰੀ ਹੈਲਪ ਕੀਤੀ, ਅਤੇ ਮੈਂ ਬਹੁਤ ਜ਼ਿਆਦਾ ਥੈਂਕ ਯੂ ਕਰਦੀ ਹਾਂ ਹੋਲ ਟੀਮ ਦਾ ਗਲੋਬਲ ਓਪਰਚੁਨਿਟੀਜ਼ ਲੁਧਿਆਣਾ, ਜਿਨ੍ਹਾਂ ਨੇ ਮੈਨੂੰ ਵਧੀਆ ਤਰੀਕੇ ਨਾਲ ਗਾਈਡ ਕੀਤਾ ਐਂਡ ਮੇਰੇ ਵੀਜ਼ਾ ਲੈਣ 'ਚ ਮੇਰੀ ਮਦਦ ਕੀਤੀ। ਐਂਡ ਮੈਂ ਸਾਰੇ ਫਰੈਂਡਸ ਐਂਡ ਸਟੂਡੈਂਟਸ ਨੂੰ ਇਹੀ ਸੁਜੈਸਟ ਕਰਨਾ ਚਾਹੁੰਦੀ ਹਾਂ ਕਿ ਇੱਕ ਵਾਰ ਉਹ ਗਲੋਬਲ ਓਪਰਚੁਨਿਟੀਜ਼ ਲੁਧਿਆਣਾ ਜ਼ਰੂਰ ਵਿਜ਼ਿਟ ਕਰਨ, ਕਿਉਂਕਿ ਇਹਨਾਂ ਦੀ ਸਰਵਿਸ ਬਹੁਤ ਵਧੀਆ ਹੈ ਐਂਡ ਫੀਸ ਵੀ ਇਹਨਾਂ ਦੀ ਬਹੁਤ ਜ਼ਿਆਦਾ ਘੱਟ ਹੈ। ਸੋ ਆਈ ਵੁੱਡ ਲਾਈਕ ਟੂ ਸੇ ਥੈਂਕ ਯੂ ਟੂ ਦਾ ਹੋਲ ਟੀਮ ਆਫ ਗਲੋਬਲ ਓਪਰਚੁਨਿਟੀਜ਼ ਲੁਧਿਆਣਾ। ਮੇਰਾ ਨਾਮ ਮੋਹਿਤ ਕੁੰਦਰਾ ਆ ਅਤੇ ਮੈਂ ਲੁਧਿਆਣੇ ਦਾ ਹਾਂ। ਮੈਂ ਕੈਨੇਡਾ ਵੀਜ਼ਾ ਵਾਸਤੇ ਅਪਲਾਈ ਕਰਨਾ ਚਾਹੁੰਦਾ ਸੀ ਅਤੇ ਮੈਂ ਗਲੋਬਲ ਓਪਰਚੁਨਿਟੀਜ਼ ਵੱਲ ਆਇਆ ਅਤੇ ਇਹਨਾਂ ਨੇ ਮੈਨੂੰ ਸੈਂਟ ਕਲੇਅਰ ਕਾਲਜ ਵਾਸਤੇ ਗਾਈਡ ਕੀਤਾ। ਹੁਣ ਮੇਰਾ ਵੀਜ਼ਾ ਮੇਨ ਟੇਕ ਵਾਸਤੇ ਆ ਚੁੱਕਾ ਆ ਅਤੇ ਮੈਂ ਹੁਣ ਅੱਗੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਦਿਆਂ ਕਿ ਇਹਨਾਂ ਨੇ ਮੇਰੇ ਵੀਜ਼ਾ। ਸੋ ਵੀਡੀਓਜ਼ ਤੋਂ ਬਾਅਦ ਦੋ ਸਵਾਲ, ਇੱਕ ਕੈਨੇਡਾ ਸੰਬੰਧੀ, ਇੱਕ ਆਸਟ੍ਰੇਲੀਆ ਸੰਬੰਧੀ, ਵੱਖ ਵੱਖ ਪੁੱਛਾਂਗੇ ਜੀ। ਰਿਚਾ ਜੀ, ਤੁਹਾਡੇ ਵੱਲ ਮੈਂ ਆਊਂਗਾ। ਵਾਏ ਗਲੋਬਲ ਓਪਰਚੁਨਿਟੀ, ਜਿਹਨੇ ਕੈਨੇਡਾ ਜਾਣਾ ਉਹਨੂੰ ਗਲੋਬਲ ਓਪਰਚੁਨਿਟੀ ਕਿਉਂ ਚੂਜ਼ ਕਰਨੀ ਚਾਹੀਦੀ ਹੈ, ਕੀ ਬੈਨੀਫਿਟ ਮਿਲਣਗੇ? ਦੇਖੋ, ਅਸੀਂ ਵੀਜ਼ਾ ਲਗਵਾਉਣ ਦੇ ਉਹਦੇ ਵਿੱਚ ਰਹਿੰਦੇ ਹਾਂ ਕਿ ਬੱਚੇ ਦਾ ਕਿਸ ਪ੍ਰੋਫਾਈਲ 'ਤੇ ਕਿਸ ਚਾਂਸਿਸ ਰਹਿੰਦੇ ਨੇ। ਅਸੀਂ ਸਾਰੇ ਹੀ ਕਾਲਜਿਸ ਜਿਹੜੇ ਹੈ ਰੀਪ੍ਰਜੈਂਟ ਕਰਦੇ ਹਾਂ, ਸਾਡਾ ਕੋਈ ਪਰਸਨਲ ਉਹਦੇ 'ਚ ਨਹੀਂ ਹੈ ਕਿ ਅਸੀਂ ਇਸ ਕਾਲਜ ਬੱਚੇ ਨੂੰ ਭੇਜੀਏ ਤਾਂ ਸਾਡਾ ਜ਼ਿਆਦਾ ਬੈਨੀਫਿਟ ਹੈ, ਉਹ 'ਚ ਨਹੀਂ ਭੇਜਣਾ ਜਾਂ ਕੁਛ ਹੈ। ਅਸੀਂ ਸਾਰੇ ਹੀ ਕਾਲਜਿਸ ਜਿਹੜੇ ਹੈ ਪ੍ਰਮੋਟ ਕਰਦੇ ਹਾਂ, ਬੱਚੇ ਦੀ ਪ੍ਰੋਫਾਈਲ ਜਿਸ ਕੋਰਸ ਦੇ ਵਿੱਚ ਜ਼ਿਆਦਾ ਫਿੱਟ ਬੈਠੇਗੀ ਅਸੀਂ ਉਹੀ ਬੱਚੇ ਨੂੰ ਜਿਹੜਾ ਹੈ ਸੁਜੈਸਟ ਕਰਦੇ ਹਾਂ। ਸਾਰੀ ਅਕੈਡਮਿਕ ਪ੍ਰੋਫਾਈਲ ਹੋ ਗਈ ਬੱਚੇ ਦੀ, ਸਾਰਾ ਪ੍ਰੋਪਰ ਐਨਾਲਾਈਜ਼ ਕਰਕੇ ਜਿੱਥੇ ਸਾਨੂੰ ਲੱਗਦਾ ਕਿ ਕੈਨੇਡਾ ਨਹੀਂ ਹੋ ਸਕਦਾ, ਚਾਂਸਿਸ ਘੱਟ ਹੈ, ਤਾਂ ਅਸੀਂ ਉਹਨਾਂ ਨੂੰ ਦੂਸਰੀ ਕੰਟਰੀ ਵਾਸਤੇ ਐਡਵਾਈਸ ਕਰਦੇ ਹਾਂ ਤਾਂ ਕਿ ਬੱਚੇ ਦਾ ਇਹ ਫਿਊਚਰ ਦੀ ਗੱਲ ਹੈ, ਬੱਚੇ ਦਾ ਫਿਊਚਰ ਖਰਾਬ ਨਾ ਹੋਵੇ, ਸੋ ਦੈਟ ਉਹ ਟਾਈਮਲੀ ਆਪਣਾ ਜਿਹੜਾ ਹੈ ਸਾਰਾ ਕੁਝ ਅਪਲਾਈ ਕਰਕੇ ਕਿਸੇ ਹੋਰ ਕੰਟਰੀ ਅਗਰ ਹੁੰਦਾ ਤਾਂ ਉਹ ਕਰ ਪਾਏ ਅਪਲਾਈ। ਜੀ, ਇਹੀ ਸਵਾਲ ਜੇ ਮੈਂ ਆਸਟ੍ਰੇਲੀਆ ਦੇ ਸੰਦਰਭ ਦੇ ਵਿੱਚ ਕਰਾਂ, ਵਿਨੂ ਜੀ ਤੁਸੀਂ ਕੀ ਕਹਿਣਾ ਚਾਹੋਗੇ ਕਿ ਡਾਇਰੈਕਟ ਆਈ ਆਪਣੇ ਤੁਹਾਡੇ ਉਹਦੇ ਕਰਕੇ ਬੈਨੀਫਿਟ ਹੈ ਜਾਂ ਕੁਝ ਹੋਰ ਬੈਨੀਫਿਟ ਐਕਸਟਰਾ ਮਿਲਣਗੇ ਆਸਟ੍ਰੇਲੀਆ ਦੇ ਵਿੱਚ? ਸਭ ਤੋਂ ਪਹਿਲਾਂ ਅਸੀਂ ਇਹਨਾਂ ਐਕਸਪਰਟੀਜ਼ ਹੈਗੇ ਹਾਂ, ਸਾਡਾ ਇਹਨਾਂ ਐਕਸਪੀਰੀਅੰਸ ਹੈ, ਗਲੋਬਲ ਓਪਰਚੁਨਿਟੀਜ਼ ਖੁਦ 15 ਈਅਰਸ ਤੋਂ ਹੈਗੀ ਹੈ ਇਸ ਫੀਲਡ 'ਚ ਹੈਗੀ ਹੈ, ਅਤੇ ਉਸ 'ਚ ਵੀ ਕੋਈ ਇੰਨੀ ਪ੍ਰੋਬਲਮ ਨਹੀਂ ਹੈ, ਕਿਉਂਕਿ ਅਸੀਂ ਬੱਚੇ ਦਾ ਕੇਸ ਜੱਜ ਕਰ ਲੈਂਦੇ ਹਾਂ ਕਿ ਬੱਚਾ ਕਿਹੜੇ ਕੋਰਸ ਕਿਹੜੀ ਯੂਨੀਵਰਸਿਟੀ ਲਈ ਬਿਲਕੁਲ ਐਲੀਜੀਬਲ ਹੋ ਰਿਹਾ ਜਿਹਦੇ 'ਚ ਉਹਨੂੰ ਦਿੱਕਤ ਨਾ ਆਏ। ਔਰ ਕੋਰਸ ਰੈਲੀਵੈਂਸੀ ਤਾਂ ਸਭ ਤੋਂ ਪਹਿਲਾਂ ਦੇਖੀ ਹੀ ਜਾਂਦੀ ਹੈ ਕਿ ਕੋਰਸ ਰੈਲੀਵੈਂਸੀ ਹੋਣੀ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਉਹਦੇ ਅਕੋਰਡਿੰਗਲੀ ਅਸੀਂ ਬੱਚੇ ਨੂੰ ਆਪਸ਼ਨਸ ਦਿੰਦੇ ਹਾਂ, ਤਾਂ ਇਹਦੇ 'ਚ ਕੋਈ ਪ੍ਰੋਬਲਮ ਨਹੀਂ ਹੈਗੀ ਹੈ।
ਸੋ ਅੱਜ ਦਾ ਸ਼ੋਅ ਕਾਫੀ ਆਸਟ੍ਰੇਲੀਆ ਔਰ ਕੈਨੇਡਾ ਨੂੰ ਲੈ ਕੇ ਟੈਕਨੀਕਲ ਸੀਗਾ। ਤੁਹਾਡੇ ਜ਼ਿਹਨ 'ਚ ਹੋਰ ਵੀ ਬਹੁਤ ਸਾਰੇ ਸਵਾਲ ਹੋਣਗੇ, ਨੰਬਰ ਫਲੈਸ਼ ਕਰਨ ਦਾ ਇੱਕੋ ਮਤਲਬ ਹੈ, ਤੁਸੀਂ ਸਾਡੇ ਜਿਹੜੇ ਐਕਸਪਰਟਸ ਹੁੰਦੇ ਨੇ ਉਹਨਾਂ ਤੋਂ ਸਲਾਹ ਜਿਹੜੀ ਹੈ ਫੋਨ 'ਤੇ ਵੀ ਲੈ ਸਕਦੇ ਹੋ, ਆਪਣੀ ਅਸੈਸਮੈਂਟ ਜਿਹੜੀ ਹੈਗੀ ਹੈ ਫਰੀ ਆਫ ਕੋਸਟ ਕਰਾ ਸਕਦੇ ਹੋ। ਦਫ਼ਤਰਾਂ ਦੇ ਨੰਬਰ ਗਲੋਬਲ ਓਪਰਚੁਨਿਟੀ ਦੇ ਚੱਲ ਰਹੇ ਨੇ, ਵੱਖ ਵੱਖ ਸ਼ਹਿਰਾਂ ਦੇ ਵਿੱਚ ਦਫ਼ਤਰ ਨੇ, ਨੇੜਲੇ ਦਫ਼ਤਰ ਦੇ ਵਿੱਚ ਜਾ ਕੇ ਅਸੈਸਮੈਂਟ ਕਰਾ ਕੇ ਆਪਣੇ ਸੁਨਹਿਰੇ ਭਵਿੱਖ ਵਾਸਤੇ ਫਰਦਰ ਜਿਹੜਾ ਸਟੈਪ ਪੜ ਸਕਦੇ ਹੋ। ਰਿਚਾ ਜੀ ਤੁਹਾਡਾ ਧੰਨਵਾਦ ਕੈਨੇਡਾ ਲਈ ਤੁਸੀਂ ਜਾਣਕਾਰੀ ਦਿੱਤੀ, ਔਰ ਵਿਨੇ ਜੀ ਤੁਹਾਡਾ ਵੀ ਸ਼ੁਕਰੀਆ, ਤੁਸੀਂ ਸਾਡੇ ਪਲੱਸ ਟੂ ਬੀਏ ਵਾਲੇ ਬੱਚਿਆਂ ਨੂੰ ਕਾਫੀ ਡਿਟੇਲ ਦੇ ਵਿੱਚ ਜਾਣਕਾਰੀ ਦਿੱਤੀ ਕਿ ਕਿਵੇਂ ਵੀਜ਼ਾਜ਼ ਲਏ ਜਾ ਸਕਦੇ ਨੇ। ਅੱਜ ਦਾ ਸ਼ੋਅ ਇੱਥੇ ਖਤਮ ਕਰ ਰਹੇ, ਆਪਣੇ ਦੋਸਤ ਰਣਵੀਰ ਸਿੰਧ ਨੂੰ ਅੱਗੇ ਦਿਓ ਧੰਨਵਾਦ, ਸਤਿ ਸ਼੍ਰੀ ਅਕਾਲ।